ਜਸਟਿਸ ਦੇਖ ਰਹੇ ਤੁਸੀਂ, ਮੈਂ ਕੇ ਪੀ ਸਿੰਘ ਟੂ ਦਾ ਪੁਆਇੰਟ ਤੁਹਾਡਾ ਸਭ ਦਾ ਸਵਾਗਤ ਕਰਦਾ। ਕਾਂਗਰਸ ਨੇ ਆਪਣਾ ਚੋਣ ਮਨੋਰਥ ਪੱਤਰ ਜਾਰੀ ਕਰ ਦਿੱਤਾ, ਜਿਸ ਨੂੰ ਨਿਆਂ ਪੱਤਰ, ਪੰਜ ਨਿਆਂ ਅਤੇ 25 ਗਰੰਟੀਆਂ ਦਾ ਜ਼ਿਕਰ ਆ ਜਿਹੜਾ ਉਹਦੇ ਵਿੱਚ ਕੀਤਾ ਗਿਆ। ਅਤੇ ਜਦੋਂ ਇਹ ਗਰੰਟੀਆਂ ਜਾਰੀ ਹੋ ਰਹੀਆਂ ਸੀ ਤਾਂ ਉਸ 'ਤੇ ਵਿਚਾਲੇ ਵਿਰੋਧੀ ਧਿਰਾਂ ਜਿਹੜੀਆਂ ਉਹ ਸਵਾਲ ਚੁੱਕ ਰਹੀਆਂ ਸੀ। ਸਵਾਲ ਪ੍ਰਧਾਨ ਮੰਤਰੀ ਨੇ ਵੀ ਚੁੱਕਿਆ ਅਤੇ ਪ੍ਰਧਾਨ ਮੰਤਰੀ ਨੇ ਸਵਾਲ ਕਿਉਂ ਚੁੱਕਿਆ, ਅੱਜ ਉਸੇ ਚਰਚਾ ਕਰਾਂਗੇ। ਕਾਂਗਰਸ ਦੇ ਕਿਹੜੇ ਐਲਾਨ ਤੋਂ ਔਖੇ ਪੀ ਐਮ पार्टियों की तरफ भाजपा केवल घोषणा पत्र नहीं जारी करती। ਬਿਆਨਬਾਜ਼ੀ ਕੀ ਹੋਈ ਹੈ ਕਾਂਗਰਸ ਵੱਲੋਂ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਅਤੇ ਪ੍ਰਧਾਨ ਮੰਤਰੀ ਵੱਲੋਂ ਪਹਿਲਾਂ ਸੁਣ ਲਿਓ। ਸਾਰਾ ਇਹ ਘੋਸ਼ਣਾ ਪੱਤਰ ਦੇਸ਼ ਕੇ ਰਾਜਨੀਤਿਕ ਇਤਿਹਾਸ ਮੇ ਨਿਆਂ ਕੇ ਦਸਤਾਵੇਜ਼ ਕੇ ਰੂਪ ਮੇ ਯਾਦ ਕੀਆ ਜਾਏਗਾ। ਰਾਹੁਲ ਜੀ ਕੇ ਨੇਤ੍ਰਤਵ ਮੇ ਚਲੀ ਭਾਰਤ ਜੋੜੋ ਨਿਆਂ ਯਾਤਰਾ ਮੇ ਪਾਂਚ ਪਿੱਲਰਸ ਪਰ ਧਿਆਨ ਕੇਂਦਰਿਤ ਕੀਆ ਗਿਆ ਥਾ। ਯਾਤਰਾ ਕੇ ਦੌਰਾਨ ਯੁਵਾ ਨਿਆਂ, ਕਿਸਾਨ ਨਿਆਂ, ਨਾਰੀ ਨਿਆਂ, ਸ਼੍ਰਮਿਕ ਨਿਆਂ ਔਰ ਹਿੱਸੇਦਾਰੀ ਨਿਆਂ ਕੀ ਘੋਸ਼ਣਾ ਕੀ ਗਈ ਥੀ। ਦਿਸ ਇਲੈਕਸ਼ਨ ਇਜ਼ ਅਬਾਊਟ ਦੋਜ਼ ਹੂ ਆਰ ਟ੍ਰਾਇੰਗ ਟੂ ਡਿਸਟਰੋਏ ਦ ਕੋਨਸਟੀਟਿਊਸ਼ਨ ਐਂਡ ਡਿਸਟਰੋਏ ਡੈਮੋਕ੍ਰੇਸੀ ਇਨ ਦਿਸ ਕੰਟਰੀ ਵਰਸਿਸ ਦੋਜ਼ ਹੂ ਆਰ ਟ੍ਰਾਇੰਗ ਟੂ ਪ੍ਰੋਟੈਕਟ ਦ ਕੋਨਸਟੀਟਿਊਸ਼ਨ and protect democracy in this country, that it is very important once this fight is won that we look after the interests of the vast majority of our people, that India is not run for two or three large conglomerates, large businesses, that it is run for the vast majority of people, that we are not a nation of monopolies. BHAJPA जो कहती है वो जरूर करती है। दूसरी पार्टियों की तरह भाजपा केवल घोषणा पत्र नहीं जारी करती, हम तो संकल्प पत्र लेकर के आते हैं। आपने कांग्रेस के मैनिफेस्टो में देखा होगा ये वाटर मैनेजमेंट के ऊपर ये फोटो है। देखिए इसको जाके आप चेक कर लीजिएगा, ये न्यूयॉर्क की बफेलो लिवर की है कि जो हकीकत है और जो झूठ है उसका अंतर बहुत साफ है। तो कांग्रेस ने तब तक लोगों को भ्रमित करने में सफलता हासिल की जब तक मीडिया स्वतंत्र नहीं था, साक्षरता की दर कम थी, संचार के साधन बहुत प्रबल नहीं थे। मैं पुनः ये बात कहना चाहता हूं, जब भारत की साक्षरता दर 50% क्रॉस की है तब पहली बार हमारी सरकार बनी। बड़ा सवाल ਸੀ ਇਹ ਪੁੱਛਾਂਗੇ, ਕਾਂਗਰਸ ਦੇ ਚੋਣ ਮਨੋਰਥ ਪੱਤਰ ਤੇ ਪ੍ਰਧਾਨ ਮੰਤਰੀ ਮੋਦੀ ਦੀ ਟਿੱਪਣੀ ਚ ਟਾਰਗੇਟ ਕੀ ਹੈ। ਇਸ ਸਵਾਲ ਤੇ ਚਰਚਾ ਹੋਵੇਗੀ, ਜਿਹੜਾ ਪੈਨਲ ਸਾਡੇ ਨਾਲ ਤਾਰਫ ਕਰਾ ਰਹੇ ਹਨ ਐਡਵੋਕੇਟ ਅਰਸ਼ਪ੍ਰੀਤ ਸਿੰਘ ਖੜਿਆਲ, ਪੰਜਾਬ ਕਾਂਗਰਸ ਦੇ ਚੀਫ ਸਪੋਕਸਪਰਸਨ ਨੇ ਤੇ ਜੰਮੂ ਦੇ ਵੀ ਕੋਆਰਡੀਨੇਟਰ ਨੇ। ਮਿਸਟਰ ਖੜਿਆਲ ਤੁਹਾਡਾ ਬਹੁਤ ਸਵਾਗਤ ਹੈ। ਡਾਕਟਰ ਅਮਰਜੀਤ ਸਿੰਘ ਥੇਨ, ਭਾਰਤੀ ਜਨਤਾ ਪਾਰਟੀ ਸਪੋਕਸਪਰਸਨ ਨੇ, ਡਾਕਟਰ ਥੇਨ ਤੁਹਾਡਾ ਬਹੁਤ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਪਰਸਨ ਐਡਵੋਕੇਟ ਕੇ ਐਸ ਮਠਾੜੂ, ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ, ਕੋਈ ਟੈਕਨੀਕਲ ਗਲੇਚਾ ਜਿਹਦੇ ਕਰਕੇ ਜੁੜ ਨਹੀਂ ਪਾ ਰਹੇ। ਪ੍ਰੋਫੈਸਰ ਮਨਜੀਤ ਸਿੰਘ ਪੋਲੀਟੀਕਲ ਐਨਲਿਸਟ ਨੇ, ਪ੍ਰੋਫੈਸਰ ਮਨਜੀਤ ਸਿੰਘ ਇਹਨਾਂ ਚੋਣ ਮਨੋਰਥ ਪੱਤਰਾਂ ਨੂੰ ਬਹੁਤ ਗੌਰ ਨਾਲ ਵਾਚਦੇ ਨੇ ਅਤੇ ਇਸੇ ਕਰਕੇ ਅੱਜ ਉਹਨਾਂ ਨੂੰ ਅਸੀਂ ਸੱਦਿਆ। ਪ੍ਰੋਫੈਸਰ ਮਨਜੀਤ ਸਿੰਘ ਤੁਹਾਡਾ ਬਹੁਤ ਸਵਾਗਤ ਹੈ ਸਰ। ਪ੍ਰੋਫੈਸਰ ਮਨਜੀਤ ਸਿੰਘ, ਪ੍ਰਧਾਨ ਮੰਤਰੀ ਨੇ ਟਿੱਪਣੀ ਕੀਤੀ ਹੈ ਸਰ, ਕੋਈ ਵਜ੍ਹਾ ਤਾਂ ਹੋਊਗੀ ਸਰ
ਇਹਦਾ ਪ੍ਰਧਾਨਮੰਤਰੀ ਟਿੱਪਣੀ ਕਰਨ ਦੀ ਕੀ ਜ਼ਰੂਰਤ ਸੀ? ਮੈਨੀਫੈਸਟੋ ਆ ਰਿਹਾ ਕਾਂਗਰਸ ਦਾ। ਨਹੀਂ ਤੁਸੀਂ ਪ੍ਰਧਾਨ ਮੰਤਰੀ ਦੀਆਂ ਸਾਰੇ ਹੀ ਸਪੀਚਿਸ ਨੂੰ ਸੁਣੋ, ਇੱਕ ਤੇ ਪਤਾ ਨਹੀਂ ਲੱਗਦਾ ਜਿਤਨਾ ਥੱਕ ਗਏ ਆ, ਦੂਸਰਾ ਉਹਨਾਂ ਨੂੰ ਸ਼ੱਕ ਲੱਗਦਾ ਕਿ ਜੋ ਮੈਂ ਆਪਣੇ ਆਪ ਨੂੰ ਲੋਕਾਂ 'ਚ ਰੱਖ ਰਿਹਾ ਹਾਂ ਲੋਕ ਉਸ ਨੂੰ ਸ਼ਾਇਦ ਮੰਨ ਨਹੀਂ ਰਹੇ, ਇਸ ਗੱਲ ਦੀ ਸਛੋਪੰਜ ਵੀ ਉਹਨਾਂ ਦੇ ਵਿੱਚ ਮੈਨੂੰ ਦਿਖ ਰਹੀ ਹੈ। ਤੀਜਾ, ਇਹ ਪ੍ਰਧਾਨ ਮੰਤਰੀ ਦੀ ਟੋਨ ਹੀ ਨਹੀਂ ਹੈ ਜਿਸ ਢੰਗ ਨਾਲ ਉਹ ਗੱਲ ਕਰਦੇ ਆ। ਠੀਕ ਆ, ਕਿਸੇ ਵੇਲੇ ਪਹਿਲੀ ਟਰਮ ਦੇ ਵਿੱਚ ਉਹ ਬੜੇ ਪ੍ਰਭਾਵਸ਼ਾਲੀ ਲੱਗਦੇ ਸੀ, ਬੜੇ ਚੰਗੇ ਵੀ ਲੱਗਦੇ ਸੀ, ਕਿਉਂਕਿ ਲੋਕ ਕਾਂਗਰਸ ਦੇ ਬੜੇ ਸਤਾਏ ਹੋਏ ਸੀ, ਕਿਉਂਕਿ ਜਦੋਂ ਲਗਾਤਾਰ ਕਿਸੇ ਵੀ ਪਾਰਟੀ ਦਾ ਰਾਜ ਰਹਿ ਜਾਂਦਾ ਉਹਦੇ 'ਚ ਨੁਕਸ ਵੀ ਪੈਦਾ ਹੁੰਦੇ ਆ, ਔਰ ਲੋਕਾਂ ਨੂੰ ਲੱਗਦਾ ਕਿ ਨਹੀਂ ਦੂਜੀ ਧਿਰ ਆਊਗੀ ਤੇ ਉਹ ਵਧੀਆ ਕਰੂਗੀ। ਇਸ ਕਰਕੇ ਲੋਕਾਂ ਦੇ ਪੁਰਾਣੀਆਂ ਪਾਰਟੀਆਂ ਤੇ ਜਾਂ ਪੁਰਾਣੀ ਕਿਸਮ ਦੀ ਪੋਲਿਟਿਕ ਤੇ ਗੁੱਸਾ ਵੀ ਸੀ, ਇਸ ਕਰਕੇ ਜਦੋਂ ਇਹ ਕਟਾਸ ਕਰਕੇ ਗੱਲ ਕਰਦੇ ਸੀਗੇ ਤਾਂ ਲੋਕਾਂ ਨੂੰ ਚੰਗਾ ਲੱਗਦਾ ਸੀ। ਪਰ ਹੁਣ ਜਦੋਂ ਤੁਸੀਂ ਆਪ ਖੁਦ 10 ਸਾਲ ਸੱਤਾ 'ਚ ਰਹਿ ਲਏ ਆ, ਹੁਣ ਤੇ ਭਾਸ਼ਾ ਬਦਲ ਦੇਣੀ ਚਾਹੀਦੀ ਆ, ਬੋਡੀ ਲੈਂਗੁਏਜ ਜਿਹੜੀ ਆ ਉਹ ਬਦਲ ਦੇਣੀ ਚਾਹੀਦੀ। ਤੁਸੀਂ ਵੀ ਸੁਣਿਆ, ਮੈਂ ਵੀ ਰੋਜ਼ ਸੁਣਦਾ, ਉਹ ਖੁਦ ਹੀ ਆਪਣੇ ਆਪ ਨੂੰ ਸੈਂਟਰ ਰੱਖ ਕੇ ਕਿ ਮੈਂ ਹੀ ਜਿਵੇਂ ਇਕੱਲਾ ਹੀ ਪੂਰੇ ਦੇਸ਼ ਦਾ ਭਾਰ ਚੁੱਕੀ ਜਾਂਦਾ, ਜਿਵੇਂ ਐਟਲਸ ਨੇ ਚੁੱਕਿਆ ਹੁੰਦਾ ਧਰਤੀ ਦਾ ਬੋਝ, ਔਰ ਮੈਂ ਜੋ ਕਹਿਤਾ ਉਹੋ ਹੀ ਸੱਚ ਆ, ਬਾਕੀ ਤਾਂ ਸਾਰੇ ਐਵੇਂ ਹੀ ਆ, ਔਰ ਮੇਰਾ ਕਿਹਾ ਫਾਈਨਲ ਵਰਡ ਆ, ਜੋ ਮੈਂ ਕਹਿ ਦੇਵਾਂ ਤੇ ਉਹੋ ਹੀ ਹੁੰਦਾ। ਇਹ ਜਿਹੜੀ ਮੈਂ ਐਡੀ ਵੱਡੀ ਹੋ ਗਈ ਆ, ਹਉਮੈ ਐਡੀ ਵੱਡੀ ਹੋ ਗਈ ਆ, ਉਹ ਦੇਸ਼ ਦੀ ਸੱਚੀ ਮੁੱਚੀ ਡੈਮੋਕ੍ਰੇਸੀ ਲਈ, ਦੇਸ਼ ਦੇ ਸੰਵਿਧਾਨ ਲਈ, ਕਾਨੂੰਨ ਲਈ, ਸਿਵਲ ਰਾਈਟਸ ਲਈ, ਇਹ ਬਹੁਤ ਖਤਰਨਾਕ ਸੋਚ ਹੈਗੀ ਆ। ਇਸ ਗੱਲ ਦਾ ਪਹਿਲੀ ਗੱਲ ਤੇ ਮੈਂ ਇਹ ਕਹੂੰਗਾ। ਦੂਜੀ ਗੱਲ, ਜਿਹੜਾ ਪ੍ਰੋਗਰਾਮ ਮੈਂ ਜਿੰਨਾ ਕੁ ਸੁਣੀਆਂ, 5 ਕਿਸਮ ਦੇ ਨਿਆਂ ਦੀ ਗੱਲ ਕਰਦੇ ਆ, ਕਿਸਾਨਾਂ ਲਈ, ਮਜ਼ਦੂਰਾਂ ਲਈ, ਔਰਤਾਂ ਲਈ, ਨੌਜਵਾਨਾਂ ਲਈ, ਨਾਲ ਹੀ ਉਹ ਕਹਿੰਦੇ ਕਿ ਅਸੀਂ ਕਾਸਟ ਦਾ ਸੈਂਸਸ ਕਰਾਵਾਂਗੇ ਤਾਂ ਕਿ ਜਾਤੀਗਤ ਨਿਆਂ ਵੀ ਮਿਲਣਾ ਚਾਹੀਦਾ। ਇਹਦੇ ਤੇ 5-5 ਗਰੰਟੀਆਂ ਉਹਨਾਂ ਨੇ ਦਿੱਤੀਆਂ। ਮੈਨੂੰ ਪ੍ਰਸਮਜੀਤ ਸਿੰਘ ਜੋ ਲੱਗਿਆ, ਮੈਨੂੰ ਪ੍ਰਸਮਜੀਤ ਸਿੰਘ 2-3 ਮੁੱਦੇ ਮੈਨੂੰ ਵੱਡੇ ਲੱਗੇ, ਇੱਕ ਰੁਜ਼ਗਾਰ ਵਾਲਾ ਤੇ ਇੱਕ ਕਿਸਾਨ ਵਾਲਾ। ਤਾਂ ਪਿਛਲੀ ਵਾਰ ਵੀ ਸੀਗਾ ਕਿਸਾਨ ਰੁਜ਼ਗਾਰ, ਪਿਛਲੀ ਵਾਰੀ ਕਾਂਗਰਸ ਨੇ ਗੱਲ ਕੀਤੀ ਸੀ, ਜਿਹੜਾ ਕਾਸਟ ਸੈਂਸਸ ਵਾਲਾ ਕਾਂਗਰਸ ਵਾਰ ਵਾਰ ਸਟ੍ਰਾਈਕ ਕਰਦੀ, ਮੈਨੂੰ ਲੱਗਦਾ ਸ਼ਾਇਦ ਉਸ 'ਤੇ ਪ੍ਰਧਾਨ ਮੰਤਰੀ ਟਿੱਪਣੀ ਹੈ। ਪ੍ਰਧਾਨ ਮੰਤਰੀ ਅਸਲ 'ਚ ਪਤਾ ਨਹੀਂ, ਕਈ ਵਾਰੀ ਵੱਡੇ ਤੋਂ ਵੱਡੇ ਬੰਦੇ ਦੀ ਵੀ ਕੋਈ ਕਮਜ਼ੋਰੀ ਹੁੰਦੀ ਆ, ਵੀ ਕਾਸਟ ਸੈਂਸਸ ਤਾਂ ਪਹਿਲੀ ਵਾਰੀ ਪਹਿਲਾਂ ਵੀ ਹੋ ਚੁੱਕਾ। 2011 ਦੇ ਵਿੱਚ ਸੋਸ਼ੀਓ ਇਕਨੋਮਿਕ ਜਿਹੜਾ ਸਰਵੇ ਦੁਬਾਰਾ ਕੀਤਾ ਸੀ, ਸਰਵੇ ਨਹੀਂ ਸੈਂਸਸ ਕੀਤਾ ਸੀ, ਸੈਂਸਸ ਰੈਗੂਲਰ ਸੈਂਸਸ ਜਿਹੜਾ ਉਹ ਖਤਮ ਹੋ ਗਿਆ ਸੀ, ਫਿਰ ਦੁਬਾਰਾ ਕਰਵਾਇਆ ਗਿਆ ਸੀ, ਉਹਦੇ ਅੰਕੜੇ ਕਦੀ ਛਾਇਆ ਹੋਏ ਹੀ ਨਹੀਂ। ਇਹ ਜਿਹੜੀ ਸਰਕਾਰ ਹੁਣ ਰਨ ਕਰ ਰਹੀ ਹੈ, ਇਹਨਾਂ ਕੋਲ ਅੰਕੜੇ ਹੈ, ਇਹ ਆਪਣੀ ਸਾਰੀ ਜਿਸ ਕਿਸਮ ਦੀ ਪੋਲਿਟਿਕਸ ਆ ਉਹਦੇ ਹਿਸਾਬ ਨਾਲ ਅੰਦਰੋਂ ਅੰਦਰੀ ਜ਼ਰੂਰ ਕਰਦੇ ਹੋਣਗੇ, ਪਰ ਉਹ ਪਬਲਿਕ ਦੇ ਵਿੱਚ ਨਹੀਂ, ਨਾ ਉਹ ਵਿਰੋਧੀ ਪਾਰਟੀਆਂ ਦੇ ਹੱਥ ਲੱਗੇ ਆ। ਹੁਣ ਜਦੋਂ ਵਿਰੋਧੀ ਪਾਰਟੀਆਂ ਕਹਿੰਦੀਆਂ ਕਿ ਅਸੀਂ ਵੀ ਕਾਸਟ ਸੈਂਸਸ ਕਰਾਵਾਂਗੇ, ਨਿਤਿਸ਼ ਕੁਮਾਰ ਨੇ ਪਹਿਲੀ ਵਾਰੀ ਕਿਹਾ ਤੇ ਪ੍ਰਧਾਨ ਮੰਤਰੀ ਉਦੋਂ, ਕਿਉਂਕਿ ਉਹ ਇੱਧਰਲੇ ਪਾਸੇ ਸੀ, NDIA ਦੇ ਨਾਲ ਸੀ, ਤਾਂ ਉਦੋਂ ਵੀ ਇਹ ਕਾਫੀ ਘਬਰਾਏ ਸੀ। ਪਤਾ ਨਹੀਂ ਸੋਸ਼ੀਓ ਇਕਨੋਮਿਕ ਸਰਵੇ ਦੇ ਨਾਂ ਦੇ ਉੱਤੇ, ਸਰਵੇ ਨਹੀਂ ਸੈਂਸਸ ਦੇ ਨਾਂ ਦੇ ਉੱਤੇ ਕਾਫੀ ਉਹਨਾਂ ਨੂੰ ਘਬਰਾਹਟ ਹੁੰਦੀ ਹੈ ਕਿ ਤਾਂ ਕਿ ਅਸਲੀ ਪਿਕਚਰ ਲੋਕਾਂ ਦੀ ਕਿਤੇ ਸਾਹਮਣੇ ਨਾ ਦੇਸ਼ ਦੇ ਵਿੱਚ ਆ ਜਾਏ, ਦੁਨੀਆਂ ਦੇ ਵਿੱਚ ਸਾਹਮਣੇ ਨਾ ਆ ਜਾਏ, ਸ਼ਾਇਦ ਇਸ ਗੱਲ ਤੋਂ ਥੋੜੇ ਡਰਦੇ। ਮੈਂ ਵਾਪਸ ਆਉਂਦਾ ਡਾਕਟਰ ਸਿੰਘ, ਪ੍ਰਧਾਨ ਮੰਤਰੀ ਦੀ ਟਿੱਪਣੀ ਦਾ ਟਾਰਗੇਟ ਕੀ ਸੀ ਸਰ, ਕਾਸਟ ਸੈਂਸਸ, ਜਾਂ ਤੁਹਾਨੂੰ ਲੱਗਦਾ ਕੁਝ ਹੋਰ ਹੈ ਟਾਰਗੇਟ ਉਹਨਾਂ ਦਾ? ਤੁਸੀਂ ਆਪਣੀ ਆਵਾਜ਼ ਖੋਲੋ ਡਾਕਟਰ ਸਿੰਘ। ਦੇਖੋ KP ਜੀ, ਐਸੀ ਕੋਈ ਗੱਲ ਨਹੀਂ ਹੈ ਕਾਸਟ ਕਿਸੇ ਤਰ੍ਹਾਂ ਦਾ ਕੋਈ ਡਰ ਹੈ, ਜਾਂ ਪ੍ਰਧਾਨ ਮੰਤਰੀ ਜੀ ਜਿਵੇਂ ਇਹਨਾਂ ਨੇ ਕਿਹਾ ਕਿ ਥੱਕੇ ਹੋਏ ਮਹਿਸੂਸ ਕਰ ਰਹੇ ਨੇ, ਅੱਜ ਵੀ ਪ੍ਰਧਾਨ ਮੰਤਰੀ ਪੂਰੇ ਐਨਰਜੈਟਿਕ ਨੇ ਔਰ ਪੂਰਾ ਦੇਸ਼ ਲਈ ਕੰਮ ਕਰ ਰਹੇ ਨੇ ਔਰ ਦਿਨ ਰਾਤ ਕੰਮ ਕਰ ਰਹੇ ਨੇ। ਜਿਵੇਂ ਕਿ ਤੁਸੀਂ ਦੇਖਦੇ ਹੋ
ਹਰ ਵੇਲੇ ਕੰਮ ਕਰ ਰਹੇ ਨੇ। ਇਹ ਨਹੀਂ ਹੈ ਕਿ ਅੱਗੇ ਪਹਿਲੇ ਹੁੰਦਾ ਸੀ ਕੰਮ ਕੋਈ ਹੋਰ ਕਰਦੇ ਹੁੰਦੇ ਸੀ, ਪ੍ਰਧਾਨ ਮੰਤਰੀ ਸਿਰਫ ਇੱਕ ਮਿਊਟ ਸਟੇਸ਼ਨ ਬਣੇ ਹੁੰਦੇ ਸੀ, ਔਰ ਜੋ ਜੋ ਵੀ ਕਰਨਾ ਪਿੱਛੋਂ ਉਹਨਾਂ ਦੇ ਪ੍ਰੈਜ਼ੀਡੈਂਟਾਂ ਦੀ ਪਾਰਟੀ ਦੇ ਹੋਰ ਜਿਹੜੇ ਲੀਡਰ ਹੁੰਦੇ ਸੀ ਡੋਮੀਨੇਟਿੰਗ, ਉਹ ਕੰਮ ਕਰਦੇ ਰਹਿੰਦੇ ਹੁੰਦੇ ਸੀ, ਔਰ ਲੋਕਾਂ ਨੂੰ ਪਤਾ ਨਹੀਂ ਚੱਲਦਾ ਹੁੰਦਾ ਵਿਦੇਸ਼ਾਂ ਦੁਆਰਾ ਜਿਹੜੇ ਮੰਤਰੀ ਹੁੰਦੇ ਸੀਗੇ, ਮਿਨਿਸਟਰ ਹੁੰਦੇ ਸੀ ਦੂਜੇ ਦੇਸ਼ਾਂ ਦੇ ਪ੍ਰਧਾਨ ਮੰਤਰੀ ਹੁੰਦੇ ਸੀ, ਕਿ ਐਕਟਿੰਗ ਪ੍ਰਾਈਮ ਮਿਨਿਸਟਰ ਕੌਣ ਹੈ ਔਰ ਵਰਕਿੰਗ ਪ੍ਰਾਈਮ ਮਿਨਿਸਟਰ ਕੌਣ ਹੈ। ਜਿਹੜੀ ਗੱਲ ਕਾਸਟ ਸੈਂਸਿਸ ਦੀ ਕਰ ਰਿਹਾ, ਕਾਂਗਰਸ ਨੇ ਅੱਜ ਕਿਹਾ ਕਿ ਅਸੀਂ ਕਾਸਟ ਦੇ ਉੱਤੇ ਕਰਾਂਗੇ, ਇਹ ਉਹੀ ਕਾਂਗਰਸ ਹੈ ਜਿਹੜੀ ਇੱਕ ਸਮੇਂ ਤੇ ਕਹਿੰਦੀ ਹੁੰਦੀ ਸੀ ਜਾਤ ਪੇ ਨਾ ਪਾਤ ਪੇ, ਇੰਦਰਾ ਕੇ ਕਾਮ ਪੇ ਮੋਰ ਲਗੇਗੀ ਹਾਥ ਪੇ। ਅੱਜ ਉਹੀ ਕਾਂਗਰਸ ਇੱਥੋਂ ਤੱਕ ਮਜਬੂਰ ਹੋ ਗਿਆ ਕਿ ਮੈਨੀਫੈਸਟੋ ਦੇ ਵਿੱਚ ਆਪਣੇ ਦੇ ਵਿੱਚ ਜਾਤ ਪਾਤ ਦੀ ਗੱਲ ਕਰ ਰਹੀ ਹੈ, ਜਦਕਿ ਇਹਨਾਂ ਨੇ ਹੀ ਹਰ ਇੱਕ ਕਾਸਟ ਦੇ ਨਾਲ ਧੱਕੇ ਕੀਤੇ ਨੇ। ਇਤਿਹਾਸ ਹੈ, ਚਾਹੇ ਉਹ ਆਪਾਂ 84 ਦੇ ਕਤਲੇਆਮਾਨ ਦੀ ਗੱਲ ਕਰ ਲਈਏ, ਚਾਹੇ ਬਾਕੀ ਜਿਹੜੇ ਸਟੇਟਾਂ ਦੇ ਵਿੱਚ ਜਦੋਂ ਮਾਈਨੋਰਿਟੀਜ਼ ਨਾਲ ਇਹਨਾਂ ਨੇ ਡੀਲ ਕੀਤਾ, ਜਿਹੜੀ ਗੱਲ ਸੀ ਪਾਰਸ਼ੈਲਿਟੀ ਕਿੰਨੀ ਕੀਤੀ ਇਹਨਾਂ ਨੇ ਉਹ ਆਪਾਂ ਨੂੰ ਜਾਣਦੇ ਹਾਂ। ਉਹ ਇਸ ਕਰਕੇ ਅੱਜ ਕਾਂਗਰਸ ਜਿਹੜੀ ਹੈ ਉਹ ਆਪਣੇ ਹਾਲਾਤਾਂ ਤੋਂ ਵਾਕਫ ਹੈ, ਉਹਨਾਂ ਨੂੰ ਅੱਜ ਦੇਸ਼ ਜਿਹੜਾ ਹੈ ਚੰਗੀ ਤਰ੍ਹਾਂ ਉਹਨਾਂ ਦੇ ਸਮਝਾ ਦਿੱਤਾ। ਡਾਕਟਰ ਸਿੰਘ, ਫਿਰ ਮੈਂ ਜਿਹੜਾ ਸਵਾਲ ਕਰ ਰਿਹਾ ਡਾਕਟਰ ਸਿੰਘ ਦੇ ਨਾਲ, ਮੈਂ ਤਾਂ ਕਾਸਟ ਸੈਂਸਸ ਸੀ, ਤੁਹਾਨੂੰ ਦਿੱਕਤ ਆਈ ਹੈ ਇਹਦੇ 'ਤੇ ਹੀ, ਤੁਹਾਡੀ ਟਿੱਪਣੀ ਆਈ ਹੈ, ਮੈਂ ਤਾਂ ਇਹ ਜਾਣਨਾ ਚਾਹ ਰਿਹਾ ਅੰਮ੍ਰਿਤਸਰ ਥਿੰਦ। ਨਹੀਂ ਦੇਖੋ ਕਾਸਟ ਸੈਂਸਿਸ ਕਰ ਕਿਉਂ ਗੱਲ ਲੋੜ ਕਿਉਂ ਪੈ ਰਹੀ ਇਹਨਾਂ ਨੂੰ ਅੱਜ, ਜੇ ਚਾਹੇ ਜਿਹੜੇ ਐਨਡੀਏ ਦੇ ਸਾਥੀ ਸੀਗੇ ਇਹਨਾਂ ਦੀ ਗੱਲ ਕਰ ਰਹੇ ਨੇ, ਬਾਅਦ ਹੁਣ ਆਪਣੇ ਇੰਡੀਆ ਗਠਜੋੜ ਦੇ ਸਾਥੀ ਨੇ, ਉਹ ਇਹ ਕਦੀ ਤਾਂ ਕਹਿੰਦੇ ਕਾਸਟ ਦੀ ਗੱਲ ਹੀ ਨਹੀਂ ਕਰਦੇ, ਹੁਣ ਕਾਸਟ ਸੈਂਸਿਸ ਦੀ ਗੱਲ ਕਰ ਰਹੇ ਨੇ। ਸੋ ਜੇ ਜਿਹੜੀ ਜਾਤ ਪਾਤ ਦੀ ਟੁੱਚੀ ਰਾਜਨੀਤੀ ਹੈ ਇਹ ਸਿਰਫ ਇਹੀ ਲੋਕ ਕਰ ਰਹੇ ਨੇ, ਕਦੀ ਕਹਿ ਦਿੰਦੇ ਨੇ ਦੇਸ਼ 'ਚ ਮਾਈਨੋਰਿਟੀ ਨੂੰ ਖਤਰਾ ਹੈ, ਜੋ ਇਹਨਾਂ ਨੂੰ ਸੂਟ ਕਰਦਾ ਹੈ ਉਹੀ ਗੱਲ ਕਰਦੇ ਨੇ, ਕੋਈ ਦੇਸ਼ ਦੀ ਗੱਲ ਨਹੀਂ ਕਰਦੇ, ਸੰਵਿਧਾਨ ਦੀ ਗੱਲ ਨਹੀਂ ਕਰਦੇ, ਕਹਿੰਦੇ ਸੰਵਿਧਾਨ ਨੂੰ ਖਤਰਾ। ਇਹ ਉਹੀ ਲੋਕ ਸੰਵਿਧਾਨ ਦੇ ਖਤਰੇ ਦੀ ਗੱਲ ਕਰ ਰਹੇ ਨੇ ਜਿਨ੍ਹਾਂ ਨੇ ਐਮਰਜੈਂਸੀ ਲਾਈ ਸੀ, ਜਿਨ੍ਹਾਂ ਨੇ ਆਪੋਜੀਸ਼ਨ ਨੂੰ ਪੂਰੀ ਨੂੰ ਜਿਹੜਾ ਨਜ਼ਰਬੰਦ ਕਰ ਦਿੱਤਾ ਸੀਗਾ। ਸੋ ਉਦੋਂ ਕੀ ਗੱਲ, ਉਦੋਂ ਸੰਵਿਧਾਨ ਨੂੰ ਖਤਰਾ ਨਹੀਂ ਸੀ? ਨਹੀਂ, ਤੁਹਾਨੂੰ ਲੱਗਦਾ ਨਹੀਂ ਕਿ ਕਾਂਗਰਸ ਨੇ ਉਸ ਤੋਂ ਸਿੱਖਿਆ, ਉਸ ਦੌਰ ਤੋਂ ਕਾਂਗਰਸ ਥੋੜਾ ਬਹੁਤ ਟਰੈਕ ਤੇ ਆਈ ਹੈ, ਤੁਹਾਨੂੰ ਨਹੀਂ ਲੱਗਦਾ ਮਿਸਟਰ ਥਿੰਦ? ਹਾਂਜੀ, ਕਾਂਗਰਸ ਨੇ ਕੁਝ ਸਿੱਖਿਆ ਉਸ ਦੌਰ ਤੋਂ, ਤੁਹਾਨੂੰ ਲੱਗਦਾ ਨਹੀਂਗਾ? ਜੇ ਸਿੱਖਿਆ ਹੁੰਦਾ ਤਾਂ ਅੱਜ ਕਾਂਗਰਸ ਇਸ ਹਾਲਾਤਾਂ 'ਚ ਨਹੀਂ ਹੁੰਦੀ ਜਿਹੜੇ ਹਾਲਾਤਾਂ 'ਚ ਅੱਜ ਕਾਂਗਰਸ ਹੈ, ਕਿ ਪਿਛਲੇ ਦੋ ਇਲੈਕਸ਼ਨਸ ਦੇ ਵਿੱਚ ਕਾਂਗਰਸ ਜਿਹੜੀ ਹੈ ਉਹ ਇੱਕ ਲੀਡਰ ਆਫ ਆਪੋਜੀਸ਼ਨ ਪ੍ਰੋਪਰਲੀ ਨਹੀਂ ਬਣਾ ਸਕੀ, ਲੋਕ ਇਹਨਾਂ ਨੂੰ 40-50 ਦੇ ਵਿੱਚ ਐਮ ਪੀ ਦੇ ਰਹੇ ਨੇ, ਔਰ ਅੱਜ ਵੀ ਉਹੀ ਹਾਲਾਤ ਨੇ ਕਿ ਕਾਂਗਰਸ ਨੂੰ ਕਾਂਗਰਸ ਦੇ ਹੀ ਵੱਡੇ ਚਿਹਰੇ ਛੱਡ ਕੇ ਜਾ ਰਹੇ ਨੇ। ਸੋ ਇਹ ਕਾਂਗਰਸ ਨੇ ਸਿੱਖਿਆ ਨਹੀਂ ਹੈ, ਕਾਂਗਰਸ ਆਪਣੀ ਗਲਤੀਆਂ ਦੁਹਰਾ ਰਹੀ ਹੈ। ਚਲੋ ਮੈਂ ਆ ਰਿਹਾ ਸਰ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਕਾਂਗਰਸ ਕੋਲੋਂ ਵੀ ਸੁਣਾਂਗੇ ਕਾਂਗਰਸ ਦੇ ਇਸ ਚੋਣ ਮਨੋਰਥ ਪੱਤਰ 'ਤੇ ਪ੍ਰਧਾਨ ਮੰਤਰੀ ਟਿੱਪਣੀ ਕਰਦੇ ਪਿਆ, ਤੁਹਾਨੂੰ ਤਾਂ ਬਹੁਤ ਵੱਡਾ ਮਤਲਬ ਹੈ। ਵਾਪਸ ਸਰ, ਦੂਸਰੀ ਪਾਰਟੀਆਂ ਕੀ ਤਰ੍ਹਾਂ ਭਾਜਪਾ ਕੇਵਲ ਘੋਸ਼ਣਾ ਪੱਤਰ ਨਹੀਂ ਜਾਰੀ ਕਰਦੀ। ਮੁੜ ਤੁਹਾਡਾ ਸਵਾਗਤ ਹੈ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ, ਕਾਂਗਰਸ ਦੇ ਚੋਣ ਮਨੋਰਥ ਪੱਤਰ 'ਤੇ ਪ੍ਰਧਾਨ ਮੰਤਰੀ ਮੋਦੀ ਟਿੱਪਣੀ 'ਚ ਟਾਰਗੇਟ ਕੀ ਹੈ? ਮਿਸਟਰ ਖੜਿਆਲ, ਮੈਂ ਤੁਹਾਡਾ ਪਿਛਲਾ ਵੀ ਪੜ੍ਹ ਰਿਹਾ ਸੀ ਮੈਨੀਫੈਸਟੋ ਜਨ ਆਵਾਜ਼, ਜਿਹੜਾ ਤੁਸੀਂ ਪਿਛਲੀ ਵਾਰੀ ਜਾਰੀ ਕੀਤਾ ਸੀਗਾ, ਉਂਝ ਵੀ ਕਿਸਾਨ ਰੁਜ਼ਗਾਰ ਤੁਸੀਂ ਵੱਡੇ ਮੁੱਦੇ ਰੱਖੇ ਸੀਗੇ, ਹੁਣ ਵੀ ਤੁਸੀਂ ਲੋੜਵੰਦ ਔਰਤਾਂ ਉਹਨਾਂ ਨੂੰ ਫੋਕਸ ਕੀਤਾ, ਨੌਜਵਾਨਾਂ ਨੂੰ ਫੋਕਸ ਕੀਤਾ, GST ਦੀ ਗੱਲ ਕਰ ਰਹੇ, ਮਨਰੇਗਾ ਦੀ ਗੱਲ ਕਰਦੇ ਪਿਓ। ਮੇਰਾ ਸਵਾਲ ਹੈ ਮਿਸਟਰ ਖੜਿਆਲ, ਪ੍ਰਧਾਨ ਮੰਤਰੀ ਸਾਹਿਬ ਟਿੱਪਣੀ ਕਰਦੇ ਪਏ ਆ, ਤੁਹਾਨੂੰ ਕੀ ਲੱਗਿਆ ਪ੍ਰਧਾਨ ਮੰਤਰੀ ਸਾਹਿਬ ਨੇ ਤੁਹਾਡੇ ਇਸ ਮੈਨੀਫੈਸਟੋ 'ਤੇ ਟਿੱਪਣੀ ਕਿਉਂ ਕੀਤੀ? ਘਬਰਾਹਟ ਹੈ ਜੀ, ਘਬਰਾਹਟ ਹੈ ਕਿ ਜਿਹੜਾ ਇੰਡੀਆ ਅਲਾਇੰਸ ਹੈ ਇਹ ਦੇਸ਼ ਦੇ ਸੰਵਿਧਾਨ ਨੂੰ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਦੂਜੇ ਪਾਸੇ ਜਿਹੜਾ ਅਲਾਇੰਸ ਹੈ ਉਹ ਦੇਸ਼ ਦੇ ਲੋਕਤੰਤਰ, ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਦੋ ਅਲਾਇੰਸਿਸ ਦੀ ਲੜਾਈ ਹੈ, ਇਹ ਦੋ ਵਿਚਾਰਧਾਰਾ ਦੀ ਲੜਾਈ ਹੈ। ਦੂਜੀ ਗੱਲ, ਇਹ ਭਾਰਤੀ ਜਨਤਾ ਪਾਰਟੀ ਦੇ 10 ਸਾਲਾਂ ਦੇ ਅਨਿਆਏ ਕਰਕੇ ਸਾਨੂੰ ਨਿਆਏ ਪੱਤਰ ਲੈ ਕੇ ਆਉਣਾ ਪਿਆ, 5 ਨਿਆਏ ਦੀ ਗੱਲ ਕਰਨੀ ਪਈ ਜਿਹਦੇ ਅੰਡਰ 25 ਗਾਰੰਟੀਜ਼ ਆਉਂਦੀਆਂ। BJP ਦੀ ਸਰਕਾਰ ਨੇ, ਨੋਨ ਡੈਮੋਕਰੈਟਿਕ ਅਲਾਇੰਸ ਨੇ ਨਾਰੀ ਨਾਲ ਅਨਿਆਏ ਕੀਤਾ, ਯੁਵਾ ਨਾਲ ਅਨਿਆਏ ਕੀਤਾ,
ਕਿਸਾਨਾਂ ਨਾਲ ਅਨਿਆਏ ਕੀਤਾ, ਗਰੀਬਾਂ ਨਾਲ ਅਨਿਆਏ ਕੀਤਾ, ਮਾਈਨੋਰਿਟੀਜ਼ ਨਾਲ ਅਨਿਆਏ ਕੀਤਾ, ਐਸਾ ਕੋਈ ਸੈਕਟਰ ਛੱਡਿਆ ਨਹੀਂ ਦੇਸ਼ ਦੇ ਵਿੱਚ ਜਿਹਦੇ ਨਾਲ ਅਨਿਆਏ ਨਾ ਕੀਤਾ ਹੋਵੇ। ਦੇਅਰਫੋਰ ਸਾਨੂੰ ਆਹ ਨਿਆਏ ਦੀ ਗੱਲ ਕਰਨੀ ਪਈ। ਤੀਜਾ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਾ ਵੇਟ ਕਰ ਰਹੀ ਸੀਗੀ ਕਿ ਕਦੋਂ ਕਾਂਗਰਸ ਪਾਰਟੀ ਦਾ ਮੈਨੀਫੈਸਟੋ ਆਊਗਾ, ਕਦੋਂ ਅਸੀਂ ਉਹਨੂੰ ਕਾਪੀ ਪੇਸਟ ਕਰਾਂਗੇ, ਉਹਨਾਂ ਦੇ ਆਈਡੀਆਜ਼ ਚੱਕ ਕੇ ਸ਼ਬਦਾਵਲੀ ਬਦਲ ਕੇ, ਵਰਡਿੰਗ ਬਦਲ ਕੇ, ਅਤੇ ਅਸੀਂ ਉਹ ਜਿਹਾ ਮੈਨੀਫੈਸਟੋ ਜਾਰੀ ਕਰ ਦਾਂਗੇ। ਕਿਉਂਕਿ 30 ਸਕੀਮਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕਾਂਗਰਸ ਪਾਰਟੀ ਦੀਆਂ ਕਾਪੀ ਕੀਤੀਆਂ ਸੀਗੀਆਂ, ਰੀਇੰਪਲੀਮੈਂਟ ਕੀਤਾ ਸੀਗਾ। ਦੂਜਾ, ਭਾਰਤੀ ਜਨਤਾ ਪਾਰਟੀ ਨੂੰ ਮੇਰਾ ਇੱਕ ਸੁਝਾਅ ਹੈ ਥਿੰਡ ਸਾਹਿਬ ਨੂੰ ਕਿ ਤੁਸੀਂ ਨਾ ਐਂ ਕਰੋ, 2014 ਦਾ ਜਿਹੜਾ ਮੈਨੀਫੈਸਟੋ ਸੀਗਾ ਉਹੀ ਫਿਰ ਜਾਰੀ ਕਰ ਦਿਓ, ਕਿਉਂਕਿ ਹੱਥ ਤਾਂ ਤੁਸੀਂ ਕਿਸੇ ਚੀਜ਼ ਨੂੰ ਲਾਇਆ ਨਹੀਂ। ਹਰੇਕ ਚੀਜ਼ ਉੱਥੇ ਉਵੇਂ ਦੀ ਉਵੇਂ ਪਈ ਹੈ, 2 ਕਰੋੜ ਜੋਬਸ ਤੋਂ ਲੈ ਕੇ ਡਬਲਿੰਗ ਆਫ ਫਾਰਮਰਸ ਇਨਕਮ ਤੋਂ ਲੈ ਕੇ ਰੇਟ ਘਟਾਉਣਾ ਤੋਂ ਲੈ ਕੇ ਹੋਰ ਸਾਰੀਆਂ ਜਿਹੜੀਆਂ ਚੀਜ਼ਾਂ ਕਹੀਆਂ ਸੀਗੀਆਂ, ਰਿਪੀਟ ਕਰਨ ਦੀ ਲੋੜ ਨਹੀਂ, ਦੇਸ਼ ਜਾਣਦਾ। ਹੁਣ ਗੱਲ ਜਿਹੜੀ ਹੈ ਸਾਡੇ ਮੈਨੀਫੈਸਟੋ ਦੀ, ਸਾਡੇ ਨਿਆਏ ਪੱਤਰ ਦੀ, ਮੈਂ 5 ਚੀਜ਼ਾਂ ਤੁਹਾਨੂੰ ਬੜੀਆਂ ਸਿੰਪਲ ਅਤੇ ਸਪੈਸੀਫਿਕ ਸਮਝਾਉਣਾ ਚਾਹੁੰਦਾ। ਇੱਕ ਤਾਂ ਯੁਵਾ ਨਿਆਏ, ਇੱਕ ਪਾਸੇ ਬੀਜੇਪੀ ਨੇ ਕਿਹਾ ਸੀ 2 ਕਰੋੜ ਜੋਬਸ ਇੱਕ ਸਾਲ ਦੀਆਂ, 10 ਸਾਲਾਂ ਦੀਆਂ 20 ਕਰੋੜ ਜੋਬਸ ਬਣਨੀਆਂ, ਇਹਨਾਂ ਨੇ ਦਿੱਤੀਆਂ ਤਾਂ ਹੈ ਨਹੀਂ, ਖੋਹ ਜ਼ਰੂਰ ਲਈ ਹੈ। ਹੁਣ ਕਾਂਗਰਸ ਪਾਰਟੀ ਕੀ ਕਹਿ ਰਹੀ ਹੈ, ਰਾਈਟ ਟੂ ਅਪ੍ਰੈਂਟਿਸਸ਼ਿਪ ਦੇਵਾਂਗੇ। ਦੂਜਾ, ਅਸੀਂ ਮੇਕ ਸ਼ੋਰ ਕਰਾਂਗੇ ਕਿ 30 ਲੱਖ ਵੇਕੈਂਸੀਜ਼ ਜਿਹੜੀਆਂ ਹੈਗੀਆਂ ਸੈਂਟਰਲ ਗਵਰਨਮੈਂਟ ਦੇ ਵਿੱਚ, ਉਹਨਾਂ ਨੂੰ ਪੂਰਾ ਕੀਤਾ ਜਾਵੇ, ਅਤੇ ਫਾਸਟ ਟਰੈਕ, ਜਦੋਂ ਤੁਸੀਂ ਦੇਖਿਆ ਕਿੰਨੇ ਪੇਪਰ ਲੀਕ ਹੋਏ ਆ ਬੀਜੇਪੀ ਦੇ ਰਜੀਮ ਦੇ ਵਿੱਚ, ਸਰਕਾਰ ਦੇ ਵਿੱਚ, ਫਾਸਟ ਟਰੈਕ ਐਡਜੂਡੀਕੇਸ਼ਨ ਹੋਵੇ, ਫੈਸਲੇ ਸੁਣਾਏ ਜਾਣ, ਤਾਂ ਕਿ ਬੱਚੇ ਦਾ ਫਿਊਚਰ ਕਰੀਅਰ ਨਾ ਸਫ਼ਰ ਕਰੇ। ਇਹ ਹੈ ਯੁਵਾ ਨਿਆਏ ਸਾਡਾ। ਦੂਜਾ ਨਿਆਏ ਹੈਗਾ ਨਾਰੀ ਨਿਆਏ। ਨਾਰੀ ਨਿਆਏ ਦੇ ਵਿੱਚ ਹੁਣ ਬੀਜੇਪੀ ਕੀ ਕਹਿੰਦੀ ਸੀ, ਬੇਟੀ ਬਚਾਓ ਬੇਟੀ ਪੜ੍ਹਾਓ, ਉਦੋਂ ਬਾਅਦ ਲੀਡਰ ਇਹਨਾਂ ਦੇ ਬ੍ਰਿਜ ਭੂਸ਼ਣ ਅਰਗੇ ਦੇਖਿਆ ਕਿ ਉਹਨਾਂ ਦੇ ਸਟੈਂਡ ਰਹੇ ਅਤੇ ਕੀ ਮਹਿਲਾ ਰੈਸਲਰਸ ਦੇ ਨਾਲ ਹੋਇਆ, ਕੀ ਬਿਲਕਿਸ ਬਾਨੋ ਕਨਵਿਕਸ ਦੇ ਇਸ਼ੂ ਦੇ ਵਿੱਚ ਹੋਇਆ, ਕੀ IIT BHU ਦੇ ਵਿੱਚ ਹੋਇਆ, ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕਿਵੇਂ ਡਿਸਕ੍ਰਿਮੀਨੇਸ਼ਨ ਤੇ ਤੱਕਾ ਕਰਦੀ। ਹੁਣ ਸਾਡਾ ਨਿਆਏ ਕੀ ਕਹਿੰਦਾ, ਨਾਰੀ ਨਿਆਏ, ਪਹਿਲਾਂ ਤਾਂ 50% ਰਿਜ਼ਰਵੇਸ਼ਨ ਨਾਰੀ ਲਈ ਹੋਣੀ ਜ਼ਰੂਰੀ ਹੈ। ਅੱਧੀ ਆਬਾਦੀ ਅਤੇ ਪੂਰਾ ਹੱਕ ਨਾਰੀ ਨੂੰ ਮਿਲਣਾ ਚਾਹੀਦਾ ਹੈ। ਅਤੇ ਮਹਾਲਕਸ਼ਮੀ ਜਿਹੜੀ ਸਾਡੀ ਸਕੀਮ ਹੈ ਕਿ 1 ਲੱਖ ਰੁਪਇਆ 1 ਸਾਲ ਦਾ ਗਰੀਬ ਪਰਿਵਾਰਾਂ ਨੂੰ ਜ਼ਰੂਰ ਮਿਲਣਾ ਚਾਹੀਦਾ। ਦੂਜਾ, ਕਿਸਾਨ ਨਿਆਏ। ਕਿਸਾਨਾਂ, ਹੁਣ BJP ਨੇ ਕੀ ਕਿਹਾ ਸੀ, ਹਮਾਰੇ ਦੇਸ਼ ਕਾ ਅੰਨਦਾਤਾ, ਹਮਾਰੇ ਦੇਸ਼ ਕਾ ਕਿਸਾਨ, ਅਤੇ ਉਦੋਂ ਬਾਅਦ ਕਰਦੀ ਕੀ ਹੈ BJP? ਮੋਦੀ ਸਾਹਿਬ, ਮੈਂ ਯਾਦ ਕਰਾਉਂਦਾ ਭਾਰਤੀ ਜਨਤਾ ਪਾਰਟੀ ਨੂੰ, ਜਦੋਂ ਪ੍ਰਧਾਨ ਮੰਤਰੀ ਬਣੇ ਨਹੀਂ ਸੀਗੇ, ਉਹਨਾਂ ਨੇ ਕਿਹਾ ਸੀ MSP ਬਤੌਰ ਲੀਗਲ ਗਰੰਟੀ ਦਿੱਤਾ ਜਾਣਾ ਚਾਹੀਦਾ। ਨਾ ਤਾਂ MSP ਦਿੱਤਾ ਤੁਸੀਂ, ਫਿਰ 6 ਵਾਅਦੇ ਲਿਖ ਕੇ ਤੁਸੀਂ ਕਿਸਾਨਾਂ ਨੂੰ ਘਰੇ ਭੇਜਿਆ ਸੀਗਾ, ਨਾ ਉਹ ਪੂਰੇ ਕੀਤੇ। ਸੋ ਕਾਂਗਰਸ ਪਾਰਟੀ ਦਾ ਮੈਨੀਫੈਸਟੋ ਕੀ ਕਹਿੰਦਾ, ਸਾਡਾ ਕਿਸਾਨ ਨਿਆਏ ਕੀ ਕਹਿੰਦਾ, MSP ਐਜ਼ ਲੀਗਲ ਗਰੰਟੀ, ਡੈਟ ਵੇਵਰ ਦੇਵਾਂਗੇ। ਮੈਨੂੰ ਇੱਕ ਚੀਜ਼ ਦੱਸੋ, ਮਿਸਟਰ ਖੜਾ ਇੱਕ ਚੀਜ਼, ਕੋਈ GST ਨਹੀਂ ਹੋਊਗਾ। ਮਿਸਟਰ ਖੜਾ ਇੱਕ ਚੀਜ਼ ਦੱਸੋ, ਤੁਸੀਂ ਪਿਛਲੀ ਵਾਰੀ ਕਿਹਾ ਸੀਗਾ 22 ਲੱਖ ਜਿਹੜੇ ਖਾਲੀ ਅਸਾਮੀਆਂ ਹੈਗੀਆਂ ਉਹਨਾਂ ਨੂੰ ਭਰਨਾ ਤੁਸੀਂ, ਚਲੋ ਸਰਕਾਰ ਨਹੀਂ ਆਈ ਤੁਹਾਡੀ, ਮੇਰਾ ਸਵਾਲ ਇਹ ਨਹੀਂ ਗਾ, ਮੇਰਾ ਸਵਾਲ ਹੈ ਤੁਸੀਂ ਕਹਿ ਰਹੇ MSP ਲੀਗਲ ਗਰੰਟੀ, ਤੁਹਾਡੇ ਵੇਲੇ ਡਾਕਟਰ ਸਵਾਮੀਨਾਥਨ ਹਰਾਂ ਦੀ ਰਿਪੋਰਟ ਆ ਗਈ ਸੀਗੀ, ਤੁਸੀਂ ਉਹਨੂੰ ਇੰਨੇ ਸਾਲ ਉੱਥੇ ਮਿੱਟੀ 'ਚ ਰੱਖਿਆ, ਅਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਅਸੀਂ MSP ਦਾ ਕਾਨੂੰਨ ਬਣਾਵਾਂਗੇ, ਕਰਜ਼ ਮਾਫੀ ਕਰਾਂਗੇ। ਨੰਬਰ 1, ਉਹ ਕਾਂਗਰਸ ਪਾਰਟੀ ਸੀ ਜਿਹਨੇ ਸਭ ਤੋਂ ਵੱਡਾ ਡੈਟ ਵੇਵਰ ਅੱਜ ਤੱਕ ਕਿਸਾਨਾਂ ਨੂੰ ਦਿੱਤਾ। ਉਹ ਕਾਂਗਰਸ ਪਾਰਟੀ ਸੀ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਲੈ ਕੇ ਆਈ, ਉਹ ਕਾਂਗਰਸ ਪਾਰਟੀ ਸੀ ਜਿਹਨੇ ਕਿਸਾਨਾਂ ਲਈ ਗ੍ਰੀਵੈਂਸ ਰਿਡਰੈਸਲ ਸ਼ੁਰੂ ਕੀਤਾ, ਉਹ ਕਾਂਗਰਸ ਪਾਰਟੀ ਸੀ ਜਿਨ੍ਹਾਂ ਨੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਵੈਨ ਇਟ ਵਾਜ਼ ਨੀਡਡ ਦਾ ਮੋਸਟ, ਉਹ ਕਾਂਗਰਸ ਪਾਰਟੀ ਸੀ ਜਿਹੜੀ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਰਹੀ, ਅਤੇ ਇਹਨਾਂ ਵਾਂਗੂ ਪਰਚੇ ਨਹੀਂ ਦਰਜ ਕੀਤੇ ਕਿਸਾਨਾਂ ਦੇ। ਅਕਾਲੀ ਦਲ ਹੈ ਨਹੀਂ ਡਿਬੇਟ 'ਚ, ਟੈਕਨੀਕਲ ਦਿੱਕਤ ਕਰਕੇ ਨਹੀਂ ਆ ਪਾ ਰਹੇ। ਅਕਾਲੀ ਦਲ ਦਾ ਸਿੱਧਾ ਸਵਾਲ ਹੈ, ਉਹ ਕਹਿੰਦੇ ਹੁਣ ਤੁਸੀਂ ਕਿਸਾਨਾਂ ਦਾ ਗਾਣਾ ਗਾਈ ਜਾਂਦੇ ਹੋ, ਤੁਸੀਂ ਪੰਜਾਬ ਵਿੱਚ ਹੀ ਵਾਅਦੇ ਕੀਤੇ ਸੀ, ਰਾਜਸਥਾਨ 'ਚ ਵੀ ਕੀਤੇ ਸੀ, ਸਾਰੇ ਕਿਤੇ ਕੀਤੇ ਸੀਗੇ, ਕਹਿੰਦੇ ਅਨਿਆਏ ਕਰਨ ਵਾਲੀ ਪਾਰਟੀ ਹੈ, ਨਿਆਂ ਕਰਨ ਵਾਲੀ ਨਹੀਂ ਹੈਗੀ। ਪਹਿਲੀ ਗੱਲ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸ਼ਬਦਾਂ ਦੀ ਕੀ ਵੈਲਿਊ ਹੈ? 0। ਉਹਨਾਂ ਦੀ ਐਗਜ਼ਿਸਟੈਂਸ ਕੀ ਹੈ? 0। ਦੇਅਰਫੋਰ ਸਵਾਲ ਪੁੱਛਣ ਦਾ ਹੱਕ ਕਿੰਨਾ ਬਣਦਾ? 0, ਕਿਉਂਕਿ ਲੋਕਾਂ ਨੇ ਨਕਾਰਤਾ। ਦੂਜੀ ਗੱਲ,
ਸ਼੍ਰਮਿਕ ਜਿਹੜੇ ਦੋ ਨਿਆਂ ਰਹਿ ਗਏ ਸੀ ਮੈਂ ਉਹਨਾਂ ਨੂੰ ਮੁਕੰਮਲ ਕਰ ਲਾਂ। ਸ਼੍ਰਮਿਕ ਨਿਆਂ ਜਿਹੜਾ ਸਾਡਾ ਹੈਗਾ, ਨੈਸ਼ਨਲ ਮਿਨੀਮਮ ਵੇਜ 400 ਰੁਪਿਆ ਘੱਟੋ ਘੱਟ ਪਰ ਡੇ ਹੋਊਗੀ ਜਦੋਂ ਸਾਡੀ ਸਰਕਾਰ ਬਣੂਗੀ। ਦੂਜਾ, ਮਨਰੇਗਾ ਦੇ ਵਿੱਚ ਵੀ ਰੁਪੀਸ 400 ਰੁਪਿਆ ਪਰ ਡੇ ਅਸੀਂ ਇਨਸ਼ੋਰ ਕਰਾਂਗੇ। ਅਤੇ ਜਿਹੜੀ ਹੈਲਥ ਕੇਅਰ ਹੈ, ਜਿਹੜਾ ਹੋਸਪਿਟਲ ਜਾਣਾ, ਕਲੀਨਿਕ ਜਾਣਾ, ਤੁਸੀਂ ਪਬਲਿਕ ਹੈਲਥ ਕੇਅਰ ਸੈਂਟਰ ਜਾਣਾ, ਪ੍ਰਾਇਮਰੀ ਹੈਲਥ ਕੇਅਰ ਸੈਂਟਰ ਜਾਣਾ, ਤੁਹਾਡੇ ਲਈ ਫ੍ਰੀ ਆਫ ਕੋਸਟ ਹੋਊਗਾ। ਤੁਹਾਨੂੰ ਇੱਕ ਰੁਪਿਆ ਵੀ ਉੱਥੇ ਖਰਚਣ ਦੀ ਲੋੜ ਨਹੀਂ ਪਊਗੀ। ਅਤੇ ਅਖੀਰ ਲਾਣਾ ਹਿੱਸੇਦਾਰੀ ਨਾਲ ਜਿਹੜਾ ਸਾਡਾ ਹੈਗਾ ਬੜਾ ਜ਼ਰੂਰੀ ਹੈ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕਾਸਟ ਸੈਂਸਸ ਨੂੰ ਟੁੱਥ ਐਂਡ ਨੇਲ ਅਪੋਜ਼ ਕੀਤਾ। ਮੈਂ ਬੀਜੇਪੀ ਨੂੰ ਪੁੱਛੂੰਗਾ, ਇੱਕ ਪਾਸੇ ਤਾਂ ਮੋਦੀ ਜੀ ਕਹਿਣਗੇ ਹਮ ਕਮਿਊਨਿਟੀਜ਼ ਕੋ ਇੰਪਾਵਰ ਕਰੇਂਗੇ, ਫਿਰ ਜਦੋਂ ਸਰਕਾਰ ਬਣ ਗਈ ਨਾ ਇੰਪਾਵਰ ਕੀਤਾ, ਜੇ ਤੁਹਾਨੂੰ ਪਤਾ ਹੀ ਨਹੀਂ ਨੰਬਰ ਕੀ ਹੈ ਤੁਸੀਂ ਕਿਹੜੇ ਹਿਸਾਬ ਨਾਲ ਇੰਪਾਵਰ ਕਰ ਲਓਗੇ। ਸੋ ਅਸੀਂ ਸੋਸ਼ੋ ਇਕਨੋਮਿਕ ਕਾਸਟ ਸੈਂਸਸ ਵੀ ਕਰਾਵਾਂਗੇ, ਨਾਲੇ ਮੇਕ ਸ਼ੋਰ ਕਰਾਂਗੇ ਕੰਸਟੀਟਿਊਸ਼ਨਲ ਅਮੈਂਡਮੈਂਟ ਕੀਤੀ ਜਾਵੇ ਤਾਂ ਕਿ 50% ਵਾਲਾ ਜਿਹੜਾ ਕੈਪ ਹੈ ਉਹ ਵਧਾਇਆ ਜਾ ਸਕੇ। ਕੁਆ ਰਿਜ਼ਰਵੇਸ਼ਨ ਫੋਰ ਐਸਸੀ। ਕਾਂਗਰਸ ਇਹ ਮੰਨਦੀ ਹੈ ਕਿ ਕਾਸਟ ਸੈਂਸਸ ਕਰਕੇ ਪ੍ਰਧਾਨ ਮੰਤਰੀ ਟਿੱਪਣੀ ਆਈ ਹੈ। ਅਸੀਂ ਕਹਿੰਦੇ ਹਾਂ ਉਹਨਾਂ ਦੀਆਂ ਟਿੱਪਣੀਆਂ ਸਾਡੇ ਜਿਹੜਾ ਸਾਡਾ ਨਿਆਂ ਪੱਤਰ ਹੈ ਉਹਨੂੰ ਦੇਖ ਕੇ ਘਬਰਾਉਂਦੇ ਹੋਏ, ਡਰਦੇ ਹੋਏ ਵੀ ਇਹ ਬਹੁਤ ਵੱਡਾ ਇੰਪੈਕਟ ਛੱਡੂ, ਇਹ ਸਾਰੀ ਚੀਜ਼ਾਂ ਨੂੰ ਬਦਲ ਕੇ ਧਰ ਦੂ, ਉਹਦੇ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੀ ਟਿੱਪਣੀ ਆਈ। ਲੇਕਿਨ ਮੈਂ ਇੱਕੋ ਹੀ ਗੱਲ ਕਹੂੰਗਾ, ਇੱਥੇ ਇਹਨਾਂ ਨੇ ਗੱਲ ਕਹੀ ਮਿਊਟ ਪ੍ਰਧਾਨ ਮੰਤਰੀ, ਉਹ ਪ੍ਰਧਾਨ ਮੰਤਰੀ ਇੱਕ ਸਰਦਾਰ ਮਨਮੋਹਨ ਸਿੰਘ ਜੀ ਸੀਗੇ ਜਿਨ੍ਹਾਂ ਨੇ ਅਰਾਊਂਡ 116 ਪ੍ਰੈਸ ਕਾਨਫਰੰਸਿਸ ਕੀਤੀਆਂ ਸੀਗੀਆਂ ਬੜੇ ਥੋੜ੍ਹੇ ਟਾਈਮ 'ਚ। ਅਤੇ ਇੱਕ ਪਾਸੇ ਮੋਦੀ ਸਾਹਿਬ ਨੇ ਜਿਨ੍ਹਾਂ ਨੂੰ ਤੁਸੀਂ ਬੜਾ ਸ਼ਾਇਦ ਲਾਊਡ ਦੱਸਦੇ ਹੋ, ਪਰ ਮੈਨੂੰ ਦੱਸਿਓ ਮਿਊਟ ਬਣ ਗਏ ਕਿ ਨਹੀਂ ਬਣ ਗਏ, ਜਿਹਨੇ 10 ਸਾਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਨਹੀਂ ਕੀਤੀ। ਸੋ ਕਿਉਂ ਮਿਊਟ ਹੈ ਕਿ ਨਹੀਂ? ਦੂਜਾ, 2021 ਦੇ ਵਿੱਚ ਪਾਰਲੀਮੈਂਟ ਨੂੰ ਕਿੰਨੇ ਘੰਟੇ ਦਿੱਤੇ ਉਹਨਾਂ ਨੇ? ਮਹਿਜ਼ 4 ਦਿੱਤੇ ਕਿ ਨਹੀਂ? ਸੋ ਮਿਊਟ ਹੈ ਕਿ ਨਹੀਂ? ਅਤੇ ਲਾਸਟ ਚੀਜ਼ ਇਹਨਾਂ ਨੇ ਗੱਲ ਕੀਤੀ, ਕਹਿੰਦੇ ਪਾਸਟ ਦੀ ਕਾਂਗਰਸ ਪਾਰਟੀ ਇੰਨੀਆਂ ਸੀਟਾਂ 'ਤੇ ਆਈ ਸੀ। ਥਿੰਡ ਸਾਹਿਬ ਜ਼ਰਾ ਯਾਦ ਕਰੋ, ਇੱਕ ਟਾਈਮ ਸੀ ਬੀਜੇਪੀ ਨਾ 2 ਸੀਟਾਂ 'ਤੇ ਸੀਗੀ, 2 ਸੀਟਾਂ 'ਤੇ। ਸੋ ਜੇ 2 ਤੋਂ 2 ਟਾਈਮ ਦੀ ਸੱਤਾ ਪਾਰਟੀ ਤੁਸੀਂ ਬਣ ਸਕਦੇ ਹੋ, ਅਸੀਂ ਤਾਂ ਫਿਰ ਬਹੁਤ ਚੰਗੇ ਹਾਂ। ਅਤੇ ਤੁਸੀਂ ਦੇਖੋਗੇ ਐਤਕੀ ਕਮਬੈਕ 2004 ਤੋਂ ਵੱਡਾ ਅਤੇ ਤਕੜਾ ਹੋਊਗਾ। ਉਦੋਂ ਅਸੀਂ ਰਾਜਸਥਾਨ ਛੱਤੀਸਗੜ੍ਹ MP ਹਾਰੇ ਸੀਗੇ, ਸਟਿਲ ਵੀ ਕੇਮ ਬੈਕ, ਅਤੇ ਐਤਕੀ ਉਹ ਤੋਂ ਵੱਡਾ ਕਮਬੈਕ ਕਰਾਂਗੇ। ਚਲੋ ਮੈਂ ਇੱਕ ਹੋਰ ਛੋਟਾ ਜਿਹਾ ਬ੍ਰੇਕ ਲਊਂਗਾ, ਅਤੇ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ ਅਤੇ ਸਵਾਲ ਹੋਰ ਵੀ ਹੋਣਗੇ। 5 ਨਿਆਂ 25 ਗਰੰਟੀ 'ਚ ਫੋਕਸ ਕੀ ਹੈ? पार्टियों की तरफ भाजपा केवल घोषणा पत्र नहीं जारी करती। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰ ਰਿਹਾ ਅਤੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਕਾਂਗਰਸ ਦੇ ਚੋਣ ਮਨੋਰਥ ਪੱਤਰ 'ਤੇ ਪ੍ਰਧਾਨ ਮੰਤਰੀ ਮੋਦੀ ਦੀ ਟਿੱਪਣੀ 'ਚ ਟਾਰਗੇਟ ਕੀ ਹੈ? ਪ੍ਰਸਮ ਜੀਤ ਸਿੰਘ, ਜਿਹੜਾ ਕਾਂਗਰਸ ਦਾ ਚੋਣ ਮਨੋਰਥ ਪੱਤਰ ਹੈ, ਤੁਹਾਨੂੰ ਲੱਗਦਾ ਕਿ ਲੋਕਾਂ ਵਿੱਚ ਇਹਦਾ ਕੋਈ ਮੈਸੇਜ ਜਾਊਗਾ? ਪ੍ਰਸਮ ਜੀਤ ਸਿੰਘ, ਜੋ ਕਾਂਗਰਸ ਕਹਿ ਰਹੀ ਹੈ ਕਿ ਘਰ ਘਰ ਗਰੰਟੀਆਂ ਲੈ ਕੇ ਜਾਓ, ਅਤੇ ਕਹਿੰਦੇ ਸਾਡਾ ਵਰਕਰ ਜਾਊਗਾ, ਇਹਨਾਂ ਨੇ ਫਾਰਮ ਵੀ ਬਣਾਏ ਆ ਪੂਰੇ ਉਹ? ਪ੍ਰਸਮ ਜੀਤ ਸਿੰਘ, ਦੇਖੋ ਜਿੰਨਾ ਹਾਲਾਤਾਂ 'ਚ ਦੇਸ਼ 'ਚ ਚੋਣ ਹੋਣ ਜਾ ਰਹੀ ਹੈ ਉਹ ਬਿਲਕੁਲ ਪੁਰਾਣੀਆਂ ਚੋਣਾਂ ਨਾਲੋਂ ਅਲੱਗ ਹੈਗੇ ਆ, ਜਿੱਥੇ ਮੀਡੀਆ ਨੂੰ ਇੱਕ ਵੱਡੇ ਸੈਕਸ਼ਨ ਨੂੰ ਆਪਣੇ ਵੱਸ 'ਚ ਕੀਤਾ, ਇਲੈਕਸ਼ਨ ਕਮਿਸ਼ਨ ਜਿੱਥੇ ਜਿੱਥੇ ਬੋਲਣਾ ਚਾਹੀਦਾ ਕੋਈ ਬੋਲ ਨਹੀਂ ਰਹੇ, ਜੇ ਵਿਰੋਧੀ ਪਾਰਟੀ ਕੋਈ ਕਰਦਾ ਤਾਂ ਉਹਦੇ 'ਤੇ ਫੱਟ ਐਕਸ਼ਨ ਹੁੰਦਾ, ਜੇ ਵਿਰੋਧੀ ਪਾਰਟੀ ਕੋਈ ਉਹਨਾਂ 'ਤੇ ਰੂਲਿੰਗ 'ਤੇ ਕੋਈ ਐਕਸ਼ਨ ਲੈਣ ਲਈ ਕਹਿੰਦੀ ਆ ਉਹਦੀ ਕੋਈ ਸੁਣਿਆ ਨਹੀਂ ਜਾਂਦਾ, ਅੱਤਸ਼ੀ ਦਾ ਤੁਸੀਂ ਸੁਣਿਆ ਹੋਣਾ। ਇਹ ਜਿਸ ਤਰੀਕੇ ਨਾਲ ਸਾਰੇ ਹੋਰ ਵੀ ਤੁਸੀਂ ਦੇਖਿਆ, ਅੱਜ ਵੀ ਵੱਡੇ ਪੇਪਰਾਂ 'ਚ ਆਇਆ ਕਿ ਕਾਰਪੋਰੇਟਾਂ ਤੋਂ ਜ਼ਬਰਦਸਤੀ ਪੈਸੇ ਕਿਸ ਤਰੀਕੇ ਨਾਲ ਲਏ, 7.5% ਤੋਂ ਵੱਧ ਤੁਸੀਂ ਪੈਸਾ ਲੈ ਨਹੀਂ ਸਕਦੇ, ਅਤੇ ਬੌਂਡ ਜਿਹੜੇ ਆ ਉਹਦੇ ਰਾਹੀਂ ਪੈਸੇ ਜਿਹੜੇ ਆ ਉਹਦੇ ਤੋਂ ਵੀ ਵੱਧ, ਜਿਹਨਾਂ ਕੋਲ ਪ੍ਰੋਫਿਟ ਨਹੀਂ ਆ ਉਹਨਾਂ ਤੋਂ ਵੀ ਪੈਸਾ, ਜਿਹਨਾਂ ਦਾ ਨੈਗੇਟਿਵ ਪ੍ਰੋਫਿਟ ਆ ਉਹਨਾਂ ਤੋਂ ਵੀ ਪੈਸਾ। ਇਹ ਦੇਸ਼ ਦੇ ਵਿੱਚ ਜੋ ਹਾਲਾਤ ਇਸ ਵੇਲੇ ਬਣ ਗਏ ਆ,
ਜਿਹਦੇ ਚ ਹਰ ਜਾਣੀ ਆਮ ਬੰਦਿਆਂ ਦਾ ਤੇ ਮਾਰਜਨਲਾਈਜ਼ ਹੋਇਆ ਹੀ ਹੋਇਆ ਕੇ ਪੀ ਸਿੰਘ, ਜਿਹੜੇ ਕਾਰਪੋਰੇਟ ਆ ਉਹਨਾਂ ਨੇ ਵੀ ਜਾਣੀ ਡੰਡਾ ਲਾ ਕੇ ਉਹਨਾਂ ਨੂੰ ਇਸ ਕਿਸਮ ਦਾ ਜਿਹੜਾ ਤੁਸੀਂ ਨਿਚੋੜ ਰਹੇ ਆ, ਇਹ ਬਣ ਕੀ ਰਿਹਾ, ਹੋ ਕੀ ਰਿਹਾ? ਮੈਨੂੰ ਤੇ ਇਸ ਗੱਲ ਦਾ ਬਹੁਤ ਇੱਕ ਡਰ ਲੱਗ ਰਿਹਾ ਔਰ ਬੜਾ ਇੱਕ ਅਜੀਬ ਮਾਹੌਲ ਦੇ ਵਿੱਚ ਇਹ ਚੋਣਾਂ ਹੋਣ ਜਾ ਰਹੀਆਂ। ਕੋਈ ਫੇਅਰ ਜਿਹੜੀ ਬਾਰ ਬਾਰ ਇਲੈਕਸ਼ਨ ਕਮਿਸ਼ਨ ਕਹਿੰਦਾ ਲੈਵਲ ਪਲੇਇੰਗ ਫੀਲਡ ਜਾਂ ਫੇਅਰ ਇਲੈਕਸ਼ਨ, ਉਹ ਮੈਨੂੰ ਕੁਛ ਦਿਖਦਾ ਨਹੀਂ। ਇੱਕ ਪਾਸੜਾ, ਇੱਕ ਪਾਸੇ ਜ਼ਿਆਦਾ ਬਹੁਤ ਵਜਨ ਆ ਦੂਜਿਆਂ ਨੂੰ, ਇੱਕ ਪਾਸੇ ਹਰ ਪੱਧਰ ਦੇ ਉੱਤੇ ਕਮਿਊਨੀਕੇਸ਼ਨ ਤੇ ਪੈਸੇ ਧੇਲੇ ਦੇ ਵਿੱਚ ਡਰਾਵਿਆਂ ਤੇ ਬਹੁਤ ਕੁਛ ਹੋ ਰਿਹਾ। ਉਹਨਾਂ ਹਾਲਾਤਾਂ 'ਚ ਇਹ ਚੋਣ ਹੋਣ ਜਾ ਰਹੀ ਹੈ। ਦੂਸਰੀ ਗੱਲ, ਪ੍ਰਧਾਨ ਮੰਤਰੀ ਦੇ ਜਿਹੜਾ ਇੰਨਾ ਸੈਂਟਰਲਾਈਜੇਸ਼ਨ ਆਫ ਪਾਵਰ ਕਰ ਲੈਣਾ, ਮੈਂ ਦਾ ਕਰ ਲੈਣਾ, ਉਹ ਉਹਨਾਂ ਦੀ ਆਪਣੀ ਪਾਰਟੀ ਦੇ ਵਿੱਚ ਹੀ ਬਹੁਤ ਵੱਡਾ ਰੋਸ, ਬਹੁਤ ਵੱਡਾ ਖੋਰਾ ਲਾ ਰਹੇ ਆ ਬੀਜੇਪੀ ਦੇ ਵਿੱਚ। ਇਹ ਮੇਰਾ ਬੀਜੇਪੀ ਦੇ ਕੁਝ ਬੰਦੇ ਕਹਿੰਦੇ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਸਰ, ਉਹ ਪੋਲੀਟੀਕਲ ਸਾਰਾ ਵਖਰੇਵੇਂ ਹੈਗੇ ਆ, ਆਪਸ 'ਚ ਪਾਰਟੀ ਲੈਣੇ ਇੱਕ ਦੂਜੇ ਦੀ ਗੱਲਾਂ ਕਰਨਗੇ ਉਹ। ਸਰ ਮੇਰਾ ਸਵਾਲ ਹੈ ਸਰ, ਜੇ ਕਾਂਗਰਸ ਐਜੂਕੇਸ਼ਨ ਅਤੇ ਹੈਲਥ 'ਤੇ ਫੋਕਸ ਕਰ ਰਹੀ ਹੈ, ਇਹਦਾ ਮਤਲਬ ਜਿਹੜਾ ਐਜੂਕੇਸ਼ਨ ਅਤੇ ਹੈਲਥ 'ਤੇ ਫੋਕਸ ਕਰਨਾ ਜ਼ਿਆਦਾ ਬਣਦਾ? ਸਰ ਸਾਡੀ ਡਿਬੇਟ ਜਿਹੜੀ ਹੋ ਰਹੀ ਹੈ, ਅਸੀਂ ਡਿਬੇਟ ਕਰ ਰਹੇ ਹਾਂ, ਫ੍ਰੀ ਬੀਜ ਦੇਣੇ ਹੈ ਉਹਨਾਂ 'ਤੇ ਡਿਬੇਟ ਕਰ ਰਹੇ ਹਾਂ, ਅਸੀਂ ਕਾਸਟ ਸੈਂਸਸ 'ਤੇ ਡਿਬੇਟ ਕਰ ਰਹੇ ਹਾਂ, ਅਸੀਂ ਉਹਨਾਂ ਮੁੱਦਿਆਂ 'ਤੇ ਡਿਬੇਟ ਕਰ ਰਹੇ ਹਾਂ। ਸਰ ਹੈਲਥ 'ਤੇ ਐਜੂਕੇਸ਼ਨ ਹਜੇ ਵੀ ਫੋਕਸ ਨਹੀਂ ਹੋ ਸਕਿਆ, ਹਾਲਾਂਕਿ ਕਾਂਗਰਸ ਦੀ ਅਨਾਊਂਸਮੈਂਟ ਮੈਨੂੰ ਠੀਕ ਲੱਗੀ ਹੈ, ਪਰ ਅਨਾਊਂਸਮੈਂਟ ਜ਼ਮੀਨ 'ਤੇ ਕਿਵੇਂ ਉਤਰੂਗੀ ਤਾਂ ਮੈਨੂੰ ਵੀ ਨਹੀਂ ਪਤਾ। ਸਮਝੀ ਸੀ, ਦੇਖੋ ਦਿੱਕਤ ਇਹ ਹੈਗੀ ਆ, ਜਦੋਂ ਤੁਸੀਂ ਕਹਿੰਦੇ ਆ ਐਜੂਕੇਸ਼ਨ ਹੈਲਥ ਇਸ ਕਿਸਮ ਦੀਆਂ ਗੱਲਾਂ ਕਰਦੇ ਆ, ਉਹ ਸਾਡੀ ਮਿਡਲ ਕਲਾਸ ਦੇ ਪੜ੍ਹੇ ਲਿਖੇ ਬੰਦਿਆਂ ਲਈ ਬੜੀ ਅਪੀਲਿੰਗ ਆ। ਵੋਟ ਮਿਡਲ ਕਲਾਸ ਜਾਂ ਜਿਹੜੇ ਅਪਰ ਕਲਾਸ ਉਹ ਬਹੁਤ ਘੱਟ ਪਾਉਂਦੇ, ਵੋਟ ਪਾਉਂਦੇ ਆ ਜਿਹੜੇ ਗਰੀਬ ਬੰਦੇ ਆ, ਉਹਨੂੰ ਉਹਨਾਂ ਕੋਲ ਵੋਟ ਕਿਵੇਂ ਲੈਣੀ ਆ? ਉਹਦੇ 'ਚ ਮਹਾਰਤ ਆਮ ਆਦਮੀ ਪਾਰਟੀ ਨੇ ਅਤੇ ਉਹਨਾਂ ਬੰਦੇ ਵੇਖੋ ਵੇਖੀ ਹੋਰਨਾਂ ਨੇ ਵੀ ਸਾਰਿਆਂ ਨੇ ਪਾ ਲਈ ਆ ਕਿ ਜੇ ਸਿੱਧੇ ਬੈਨੀਫਿਟ ਦੀ ਗਰੀਬ ਦੀ ਗੱਲ ਨਹੀਂ ਕਰੋਗੇ, ਭਾਵੇਂ ਕਿਸਾਨ ਆ, ਮਜ਼ਦੂਰ ਆ, ਦਲਿਤ ਆ, ਔਰਤ ਆ, ਤਾਂ ਫਿਰ ਉਹਨਾਂ ਨੂੰ ਸਮਝ ਨਹੀਂ ਪੈਂਦੀ ਵੀ ਇਹ ਐਜੂਕੇਸ਼ਨ ਹੋਜੂ ਤਾਂ ਫਿਰ ਕੀ ਹੋਜੂਗਾ। ਜੇ ਆਪਣੀ ਜੇ ਕੋਈ ਹੈਲਥ ਸਿਸਟਮ ਬਿਲਕੁਲ ਆਟੋਮੈਟਿਕ ਹੋਜੂਗਾ ਜਾਂ ਬਹੁਤ ਵੱਡਾ ਉਹਦੇ 'ਚ ਇਨਵੈਸਟਮੈਂਟ ਹੋ ਜੂਗੀ, ਫਿਰ ਉਹਨਾਂ ਨੂੰ ਉਹਨਾਂ ਨੂੰ ਡਾਇਰੈਕਟ ਨਿੱਜੀ ਬੈਨੀਫਿਟ ਨਹੀਂ ਨਜ਼ਰ ਆਉਂਦੇ। ਇਸ ਕਰਕੇ ਇਹ ਤਾਂ ਇਹਨਾਂ ਦੀ ਇੱਕ ਪੱਧਰ 'ਤੇ ਮਜਬੂਰੀ ਵੀ ਹੋ ਸਕਦੀ। ਪਰ ਮੈਂ ਤੁਹਾਡੇ ਸਵਾਲ ਨਾਲ ਬਿਲਕੁਲ ਸਹਿਮਤ ਹਾਂ, ਜੇ ਕਿਸੇ ਪਾਰਟੀ ਨੇ ਕੁਛ ਕਰਨਾ ਦੇਸ਼ ਲਈ, ਦੇਸ਼ ਦੇ ਭਵਿੱਖ ਲਈ ਔਰ ਦੇਸ਼ ਦੀ ਮਜ਼ਬੂਤੀ ਲਈ, ਤਾਂ ਇਹ ਘੱਟੋ ਘੱਟ 2-3 ਸੈਕਟਰਾਂ 'ਤੇ ਤੁਰੰਤ ਵੱਡੇ ਪੱਧਰ 'ਤੇ ਫੋਕਸ ਕਰਨ ਦੀ ਲੋੜ ਹੈਗੀ ਆ। ਸਿਹਤ, ਸਿੱਖਿਆ ਅਤੇ ਰੁਜ਼ਗਾਰ, ਠੀਕ, ਇਹ ਤਿੰਨਾਂ 'ਤੇ ਨਹੀਂ ਕੀਤਾ, ਔਰ ਖੇਤੀ ਨੂੰ ਕਿਵੇਂ ਬਚਾਉਣਾ, ਇਹ ਚੌਥਾ ਤੁਸੀਂ ਜੇ ਨਾਲ ਜੋੜ ਲਓ ਤਾਂ ਮੈਨੂੰ ਲੱਗਦਾ ਕਿ ਆਪਾਂ ਦੇਸ਼ ਨੂੰ ਬਚਾ ਸਕਦੇ ਹਾਂ, ਅੱਗੇ ਤੋਰ ਸਕਦੇ ਹਾਂ। ਇਸ ਵੇਲੇ ਕੀ ਹੈ ਕਿ ਅਸੀਂ ਉਲਟੇ ਪਾਸੇ ਚੱਲੇ ਹਾਂ, ਕੁਝ ਕੁ ਲੋਕਾਂ ਨੂੰ ਅਸੀਂ ਬੜੋਤਰੀ ਦੇ ਰਹੇ ਹਾਂ, ਮਜ਼ਬੂਤ ਕਰ ਰਹੇ ਹਾਂ, ਅਤੇ ਜਿੱਥੇ ਜਿੱਥੇ ਆਮ ਲੋਕਾਂ ਨੂੰ ਰਾਹਤ ਮਿਲਣੀ ਉਹ ਸਾਰੇ ਦਰਵਾਜ਼ੇ ਧੜਾ ਧੜ ਬੰਦ ਕਰੀ ਜਾ ਰਹੇ ਹਾਂ। ਬਹੁਤ ਹਾਹਾਕਾਰ ਪੱਧਰ ਦੇ ਉੱਤੇ ਉਸ ਨੂੰ ਐਡਰੈਸ ਕਰਨਾ ਜ਼ਰੂਰੀ ਹੈ। ਠੀਕ ਹੈ ਡਾਕਟਰ ਥਿੰਦ, ਜੇ ਕਾਂਗਰਸ ਇਹ ਗੱਲ ਕਹਿ ਰਹੀ ਹੈ ਕਿ ਪਹਿਲੀ ਤੋਂ ਲੈ ਕੇ 12ਵੀਂ ਤੱਕ ਅਸੀਂ ਜਿਹੜੀ ਸਿੱਖਿਆ ਉਹ ਅਸੀਂ ਮੁਫਤ ਦੇਵਾਂਗੇ, ਸਿੱਖਿਆ ਦਾ ਅਧਿਕਾਰ RTE ਦੇ ਤਹਿਤ, ਡਾਕਟਰ ਥਿੰਦ ਇਹ ਤਾਂ ਵੈਲਕਮ ਸਟੈਪ ਆਪਾਂ ਮੰਨੀਏ, ਸਰਕਾਰ ਆਵੇ ਨਾ ਆਵੇ ਬਾਅਦ ਦੀ ਗੱਲ ਹੈ, ਜਾਂ ਤੁਸੀਂ ਵੀ ਕਹਿ ਦਿਓ ਅਸੀਂ ਵੀ ਇਹ ਕਰਾਂਗੇ? ਹਾਂ ਦੇਖੋ KP ਜੀ, ਮੈਂ ਤੁਹਾਨੂੰ ਦੱਸਦਾ ਕਿ ਇਹ ਕਾਂਗਰਸ ਉਹੀ ਹੈ ਜਿਹਨੇ ਆਪਣੇ 70 ਸਾਲ ਦੇ ਰਾਜ ਦੌਰਾਨ ਦੇਸ਼ ਦੇ ਵਿੱਚ ਆਪਾਂ ਕਹਿ ਦਿੰਦੇ ਇਨਕਲੇਵ ਮਾਡਰਨ ਰੈਜੀਡੈਂਸ਼ੀਅਲ ਸਕੂਲ ਕੇਵਲ 90 ਸਕੂਲ ਖੋਲ੍ਹੇ ਸੀ, ਜਿਹੜੀ ਅੱਜ ਸਿੱਖਿਆ ਦੀ ਗੱਲ ਕਰ ਰਹੀ ਹੈ, ਕਿਉਂਕਿ ਅੱਜ ਇਹਨਾਂ ਨੂੰ ਹੋਰ ਕੁਛ ਸਮਝ ਨਹੀਂ ਆ ਰਿਹਾ, ਆਪਣੀਆਂ ਜਿਹੜੀਆਂ ਗਲਤੀਆਂ ਨੇ ਆਪਣੀਆਂ ਨਾਕਾਮੀਆਂ ਛੁਪਾ ਰਹੇ ਨੇ। ਜਿਹੜੇ 90 ਤੱਕ ਸਕੂਲ ਖੋਲ੍ਹੇ ਸੀ ਕਾਂਗਰਸ ਨੇ ਆਪਣੇ 70 ਸਾਲ ਦੇ ਕਾਰਜਕਾਲ ਦੌਰਾਨ, ਤੁਹਾਨੂੰ ਮੈਂ ਦੱਸ ਦਿਆਂ ਕਿ ਉਹਨਾਂ ਇਨਕਲੇਵ ਮਾਡਰਨ ਰੈਜੀਡੈਂਸੀ ਸਕੂਲਸ ਦੀ ਗਿਣਤੀ ਅੱਜ ਦੇਸ਼ ਦੇ ਵਿੱਚ 530 ਹੋਈ ਹੈ।
ਦੁੱਗਣੇ ਨਹੀਂ ਤਿੱਗਣੇ ਨਹੀਂ, ਪੰਜ ਗੁਣਾ ਵੱਧ ਸਕੂਲ ਅੱਜ ਦੇਸ਼ 'ਚ ਬਣੇ ਨੇ। ਸੋ ਇਹ ਮੋਦੀ ਸਰਕਾਰ ਦੌਰਾਨ ਹੀ ਹੋਇਆ। ਗੱਲ ਇਹ ਨਹੀਂ ਕਿ ਅਸੀਂ ਜੋ ਕਿਹਾ ਅਸੀਂ ਗਰੰਟੀ ਦੀ ਗੱਲ ਨਹੀਂ ਕਰਦੇ, ਅਸੀਂ ਉਹ ਵੀ ਕਹਿੰਦੇ ਜੋ ਨਹੀਂ ਕੀ ਅਸੀਂ ਉਹ ਵੀ ਕਰਦੇ ਜੋ ਨਹੀਂ ਕੀਤਾ। ਹੁਣ ਇੱਕ ਗੱਲ ਕਰ ਰਹੇ ਸੀ ਕੜਿਆਲ ਸਾਹਿਬ ਕਿ ਮਹਿਲਾਵਾਂ ਦੀ, ਅਸੀਂ ਮਹਿਲਾ ਸ਼ਕਤੀ ਦੀ ਗੱਲ ਕੀਤੀ ਹੈ। ਕਾਂਗਰਸ ਦੇ ਪ੍ਰਧਾਨ ਸਾਬਕਾ ਪ੍ਰਧਾਨ ਰਹੇ ਨੇ ਸੋਨੀਆ ਗਾਂਧੀ ਜੀ, ਉਹਨਾਂ ਦਾ ਪਾਰਲੀਮੈਂਟ ਦੇ ਬਾਹਰ ਹੀ ਬਿਆਨ ਸੀਗਾ ਕਿ ਜਿਹੜਾ ਵੋਮੈਨ ਰਿਜ਼ਰਵੇਸ਼ਨ ਬਿੱਲ ਹੈ ਉਹ ਤਾਂ ਅਸੀਂ ਲਿਆਉਣਾ ਸੀ ਪਰ ਅਸੀਂ ਲਿਆਂਦਾ ਨਹੀਂ, ਪਰ ਫਿਰ ਲੈ ਕੇ ਕੌਣ ਆਇਆ? ਉਹ ਬੀਜੇਪੀ ਲੈ ਕੇ ਆਈ ਹੈ। ਸੋ ਇਹ ਜਿਹੜੀ ਗੱਲ ਹੈ ਕਾਂਗਰਸ ਦੇ ਮੈਨੀਫੈਸਟੋ ਦੇ ਉੱਤੇ ਦੇਸ਼ ਦੀ ਜਨਤਾ ਕਿੰਨਾ ਕੁ ਵਿਸ਼ਵਾਸ ਕਰਦੀ ਹੈ ਕੇਪੀ ਜੀ, ਉਹ ਤਾਂ ਤੁਸੀਂ ਇਹ ਦੇਖ ਲਓ ਕਿ ਜਿਹੜੀਆਂ ਪਿੱਛੇ ਸਟੇਟਸ ਦੀਆਂ ਇਲੈਕਸ਼ਨ ਹੋਈਆਂ ਨੇ ਉਹਨਾਂ ਵਿੱਚ ਕਿਤੇ ਵੀ ਕਾਂਗਰਸ ਦੀ ਸਰਕਾਰ ਰਿਪੀਟ ਨਹੀਂ ਹੋਈ, ਔਰ ਭਾਰਤੀ ਜਨਤਾ ਸਰਕਾਰ ਪਾਰਟੀ ਦੀ ਸਰਕਾਰ ਹਰ ਜਗ੍ਹਾ ਰਿਪੀਟ ਹੋਈ ਹੈ। ਜਿਹੜਾ 50% ਰਿਜ਼ਰਵੇਸ਼ਨ ਇਹ ਕਹਿ ਰਹੇ ਡਾਕਟਰ ਸਿੰਧ, ਉਹ ਠੀਕ ਨਹੀਂ ਲੱਗਿਆ ਤੁਹਾਨੂੰ? ਸੋ ਹਾਂਜੀ, ਜਿਹੜਾ 50% ਰਿਜ਼ਰਵੇਸ਼ਨ ਇਹ ਕਹਿ ਰਹੇ ਉਹ ਠੀਕ ਨਹੀਂ ਲੱਗਿਆ ਤੁਹਾਨੂੰ? ਦੇਖੋ ਮੈਂ ਉਹ ਕੇਪੀ ਜੀ ਕਹਿ ਰਿਹਾ, ਅਸੀਂ ਤਾਂ ਸਭ ਕੁਛ ਆਲਰੇਡੀ ਕਰ ਚੁੱਕੇ ਹਾਂ, ਇਹਨਾਂ ਦੇ ਕੋਲ ਤਾਂ ਹੋਰ ਕੁਛ ਕਹਿਣ ਨੂੰ ਹੈ ਨਹੀਂ। ਸਿਰਫ ਜਿਹੜੀਆਂ ਗੱਲਾਂ ਕਰ ਰਹੇ ਨੇ ਕੇਪੀ ਜੀ, ਅਸੀਂ ਤਾਂ ਪਹਿਲਾਂ ਇਨਫਰਾਸਟ੍ਰਕਚਰ ਦੇ ਉੱਤੇ ਕੰਮ ਕਰ ਚੁੱਕੇ ਹਾਂ, 90,000 ਕਿਲੋਮੀਟਰ ਦਾ ਦੇਸ਼ 'ਚ ਸੜਕ ਸੀ ਜਦੋਂ। ਠੀਕ ਠੀਕ, ਇੱਕ ਇਹਨਾਂ ਨੇ ਹੋਰ ਕਿਹਾ MSP ਦੇਵਾਂਗੇ ਡਾਕਟਰ ਸਵਾਮੀਨਾਥਨ ਦੇ ਮੁਤਾਬਕ, ਉਹ ਠੀਕ ਲੱਗਿਆ ਤੁਹਾਨੂੰ ਐਲਾਨ ਜਾਓ ਵੀ ਨਹੀਂ ਠੀਕ ਲੱਗਿਆ? ਕੇਪੀ ਜੀ MSP ਦੇ ਉੱਤੇ ਹੁਣ ਗੱਲ ਕਰ ਰਹੇ ਹਾਂ, ਮੈਂ ਦੱਸਦਾ ਇਹ ਉਹੀ ਕਾਂਗਰਸ ਹੈ ਜਿਹਨੇ ਪਾਰਲੀਮੈਂਟ ਦੇ ਸਵਾਮੀ ਨਾਲ ਜਿਸ ਤਰ੍ਹਾਂ ਰਿਪੋਰਟ ਨੂੰ ਰਿਜੈਕਟ ਕੀਤਾ ਸੀ। ਇਹਨਾਂ ਨੇ 10 ਸਾਲ ਸਰਕਾਰ ਰਹੀ, ਇਹਨਾਂ ਨੇ ਤਾਂ ਉਸ ਰਿਪੋਰਟ ਨੂੰ ਚੱਕਿਆ ਵੀ ਨਹੀਂ ਸੀ, ਔਰ ਸਵਾਮੀ ਨਾਥਨ ਰਿਪੋਰਟ ਬਣਾਈ ਕਿੰਨੇ ਸੀ? ਬੀਜੇਪੀ ਸਰਕਾਰ ਵੇਲੇ ਬਣੀ ਸੀ, ਔਰ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਪੁਆਇੰਟ ਹੁਣ ਤੱਕ ਅਸੀਂ ਕੰਪਲੀਟ ਕਰ ਚੁੱਕੇ ਹਾਂ। ਔਰ ਇਸ ਤੋਂ ਬਾਅਦ ਮੈਂ ਦੱਸਦਾ ਜਿਹੜੀ MSP ਦੀ ਗੱਲ ਕਰ ਰਹੇ ਹਾਂ, ਸਵਾਮੀਨਾਥਨ ਦੇ ਵਿੱਚ ਸਿਰਫ MSP ਦੇ ਨਾਲ। ਤੁਸੀਂ ਸ਼ੋਰ ਹੋ ਸਰ, ਤੁਹਾਡੀ ਸਰਕਾਰ ਵੇਲੇ ਬਣੀ ਸੀ ਇਹ? 2006 'ਚ ਸਬਮਿਟ ਹੋਈਆਂ ਰਿਪੋਰਟਾਂ ਮੇਰੇ ਵੀਰ ਕਰਦੇ ਆ। ਅਸੀਂ ਜਿਹੜੇ ਯੂਰੀਆ ਦੇ ਸਬਸਿਡੀਜ਼ ਦੀ ਗੱਲ ਕਰਦੇ ਆ, C2 ਦੀ ਗੱਲ ਕਰਦੇ ਆ, ਸੁਣਤਾ ਲੋ ਕੀ ਕਹਿ ਰਹੇ ਹਨ ਸਾਹਿਬ, ਸੁਣਿਆ ਨਹੀਂ ਇਹਨਾਂ ਨੇ? ਅਸੀਂ ਪੂਰੀ ਸੁਣਦੇ ਆ। ਤੋਂ ਇਸ ਕਰਕੇ ਡਾਕਟਰ ਸਿੰਘ ਕਾਂਗਰਸ ਤੇ ਹਮੇਸ਼ਾ ਇਹ ਸਵਾਲ ਉੱਠਦਾ ਹੈ, ਕਾਂਗਰਸ ਤੇ ਹਮੇਸ਼ਾ ਸਵਾਲ ਉੱਠਦਾ ਹੈ, ਕਾਂਗਰਸੀ ਰਜੀਮ 'ਚ ਰਿਪੋਰਟ ਸਬਮਿਟ ਹੋਈਆਂ ਸੀਗੀਆਂ, ਉਹਨਾਂ ਨੇ ਲਾਗੂ ਨਹੀਂ ਕੀਤੀਆਂ, ਇਸ ਕਰਕੇ ਉਹਨਾਂ ਨੂੰ ਹਮੇਸ਼ਾ ਸਵਾਲ ਕੀਤਾ ਜਾਂਦਾ। ਤੁਸੀਂ ਕਹਿ ਰਹੇ ਹੋ ਸਾਡੇ ਵੇਲੇ ਆਈ ਹੈ ਇਹ? ਮੈਂ ਕਹਿੰਦਾ ਬਣਵਾਈ ਪਹਿਲੇ ਸੀ, ਕਾਂਗਰਸ ਨੇ ਰਿਜੈਕਟ ਕੀਤੀ ਸੀਗੀ, ਔਰ ਉਸ ਤੋਂ ਬਾਅਦ ਕੇਪੀ ਜੀ ਬੀਜੇਪੀ ਦੀ ਸਰਕਾਰ ਮੋਦੀ ਸਰਕਾਰ ਆਲਰੇਡੀ ਲਾਗੂ ਕਰ ਚੁੱਕੀ ਹੈ, ਔਰ ਬਾਕੀਆਂ ਦੇ ਉੱਤੇ ਕੰਮ ਚੱਲ ਰਿਹਾ। ਕਿਸਾਨ ਐਵੇਂ ਬੈਠੇ ਆ ਸਰ, ਡਾਕਟਰ ਸਿੰਧ ਕਿਸਾਨ ਐਵੇਂ ਬੈਠੇ ਆ ਫਿਰ, ਜੇ ਤੁਸੀਂ ਲਾਗੂ ਕੀਤਾ ਹੋਇਆ ਤਾਂ ਕਿਸਾਨਾਂ ਨੂੰ ਸਮਝ ਨਹੀਂ ਆਈ। ਕੇਪੀ ਜੀ ਹੁਣ ਤੁਸੀਂ ਮੈਂ ਉਸ ਵਿਸ਼ੇ ਨੂੰ ਜਾਣਾ ਨਹੀਂ ਚਾਹੁੰਦਾ, ਰਾਜਸਥਾਨ ਦਾ ਕਿਸਾਨ ਅੱਜ ਖੁਸ਼ਹਾਲ ਹੈ, ਯੂਪੀ ਦਾ ਕਿਸਾਨ, ਹਰਿਆਣੇ ਦਾ ਕਿਸਾਨ, ਹਰਿਆਣੇ 'ਚ 14 ਫਸਲਾਂ ਤੇ MSP ਦੇ ਰਹੀ ਹੈ ਕੇਂਦਰ ਸਰਕਾਰ ਦੇ ਸਹਿਯੋਗ ਨਾਲ, ਸੂਬਾ ਸਰਕਾਰ, ਫਸਲ ਬੀਮਾ ਯੋਜਨਾ ਹਰਿਆਣਾ 'ਚ ਮਿਲ ਰਹੀ ਹੈ, ਕਿਸਾਨ ਬੀਮਾ ਯੋਜਨਾ। ਕਾਂਗਰਸ ਕੁਛ ਕਹਿਣਾ ਚਾਹ ਰਹੀ, ਇੱਕ ਮਿੰਟ ਕਾਂਗਰਸ ਸੁਣ ਲਈ ਆਪਾਂ, ਡਾਕਟਰ ਸਿੰਘ ਇੱਕ ਮਿੰਟ ਮੈਂ ਸੁਣ ਲਾ, ਕਾਂਗਰਸ ਨੂੰ ਸੁਣ ਲਈ ਆਪਾਂ। ਫੇਵਰ ਚੋ ਉਹ ਕਰਦਾ, ਤੁਸੀਂ ਦੱਸੋ ਤੁਸੀਂ ਕੀ ਗੱਲ ਕਰਦੇ ਹੋ? ਮੈਂ ਸਵਾਲ ਕੀ ਕਰ ਰਿਹਾ, ਫੇਵਰ ਚੋ ਕਿ ਨਹੀਂ ਹੋ? ਮੈਂ ਫੇਵਰ ਚ ਹੋਣ ਕੇਪੀ, ਜਿਹੜੀ ਚੀਜ਼ ਅਸੀਂ ਬਣਾਈ ਅਸੀਂ ਲਾਗੂ ਕੀਤੀ ਹੈ, ਨਾ ਫੇਵਰ ਹੋਣ ਵਾਲੀ ਗੱਲ ਨਹੀਂ। ਅੱਛਾ ਫਿਰ ਹੁਣ ਇਹ ਗੱਲ ਦੱਸੋ, ਠੀਕ ਹੈ ਸਮਝ ਗਿਆ, ਹੁਣ ਸੁਣ ਲਓ ਹੁਣ, ਫਿਰ 2010 ਦੇ ਵਿੱਚ ਲੋਕ ਸਭਾ ਦੇ ਵਿੱਚ ਵਿਰੋਧ ਕਿਉਂ ਕੀਤਾ ਸੀਗਾ ਵਿਮਨ ਰਿਜ਼ਰਵੇਸ਼ਨ ਬਿੱਲ ਦਾ? ਤੇ ਉਹਦੇ ਚ ਕਮੀਆਂ ਸੀ, ਅਸੀਂ ਉਹ ਕਮੀਆਂ ਪੂਰੀਆਂ ਕਰਕੇ ਲੈ ਕੇ ਆ ਗਏ। ਕੀ ਕਮੀ ਸੀ? ਜਿਹੜੀਆਂ ਕਮੀਆਂ ਅਸੀਂ ਲੈ ਕੇ ਆ ਗਏ, ਤੁਸੀਂ ਕਿਉਂ ਨਹੀਂ? ਕੀ ਕਮੀ ਸੀ? ਆਪਣੀਆਂ ਕਮੀਆਂ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਿਹੜੀ ਕਮੀ ਦੱਸ ਤਾ ਦੋ, ਗਿਆਨ ਚ ਵਾਧਾ ਕਰ ਦੋ।
ਕਿਉਂਕਿ ਮੈਨੀਫੈਸਟੋ 'ਚ ਪੂਰੇ ਨਹੀਂ ਕਰ ਪਾ ਰਹੇ। ਕਿਹੜੀ ਕਮੀ ਦੱਸਤਾ ਤੋਂ ਮੈਂ ਵੀ ਸਿੱਖ ਲਾਂ ਕਮੀ, ਅਸੀਂ ਅੱਗੇ ਤੋਂ ਹੋਰ ਧਿਆਨ ਨਾਲ ਮੈਨੀਫੈਸਟੋ ਬਣਾਵਾਂਗੇ, ਚੀਜ਼ਾਂ ਕਰਾਂਗੇ। 2017 ਦੇ ਵਿੱਚ ਇਹਨਾਂ ਨੇ ਕੈਪਟਨ ਦੇ ਘਬਰਾਉਣੇ ਹੋ ਇਹਨਾਂ ਥਿੰਡ ਸਾਹਿਬ ਖੁਸ਼ੀ ਕੁਝ ਬੋਲੀ ਹੈ ਨੇ ਉਹ ਸੁਣ ਤਾਂ ਲਓ, ਇਹਨਾਂ ਨਹੀਂ ਡਰਨਾ ਚੰਗਾ ਹੁੰਦਾ, ਮੰਨਿਆ ਦਬਾਅ ਹੈਗਾ ਸਾਡਾ, ਮੰਨਿਆ ਦਬਦਬਾ ਹੈਗਾ, ਲੇਕਿਨ ਸੁਣ ਤਾਂ ਲਓ। ਇੱਕ ਗੱਲ ਮੈਂ ਇੱਕ ਬ੍ਰੇਕ ਲੈ ਕੇ ਆ ਜਾ ਵਾਪਸ, ਇੱਕ ਬ੍ਰੇਕ ਲੈ ਕੇ, ਇੱਕ ਬ੍ਰੇਕ ਲੈ ਲਈਏ, ਬ੍ਰੇਕ ਤੋਂ ਵਾਪਸ ਆਵਾਂਗੇ। ਸਵਾਲ ਬਹੁਤ ਸਾਰੇ ਬਣਦੇ ਆ, ਪਰ ਇਸ 40 ਮਿੰਟ ਦੀ ਡਿਬੇਟ ਵਿੱਚ ਸਾਰੇ ਸਵਾਲਾਂ ਨੂੰ ਲੈਣਾ ਬਹੁਤ ਔਖਾ, ਕਿਉਂਕਿ ਮੈਨੀਫੈਸਟੋ ਬਹੁਤ ਲੰਬਾ ਚੌੜਾ ਇਹ ਸਾਰਾ ਪ੍ਰੋਗਰਾਮ ਹੁੰਦਾ। ਵਾਪਸ ਆ ਰਹੇ, ਦੂਸਰੀ ਪਾਰਟੀਓ ਕੀ ਤਰ੍ਹਾਂ ਭਾਜਪਾ ਕੇਵਲ ਘੋਸ਼ਣਾ ਪੱਤਰ ਨਹੀਂ ਜਾਰੀ ਕਰਦੀ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਅਤੇ ਵੱਡਾ ਸਵਾਲ ਅਸੀਂ ਪੁੱਛ ਰਹੇ, ਕਾਂਗਰਸ ਦੇ ਚੋਣ ਮਨੋਰਥ ਪੱਤਰ 'ਤੇ ਪ੍ਰਧਾਨ ਮੰਤਰੀ ਮੋਦੀ ਦੀ ਟਿੱਪਣੀ 'ਚ ਟਾਰਗੇਟ ਕੀ ਹੈ? ਮਿਸਟਰ ਖੜਿਆਲ, ਤੁਸੀਂ ਆਪਣੀ ਗੱਲ ਵੀ ਕਰ ਲਿਓ, ਮੇਰਾ ਸਵਾਲ ਇਹ ਹੈ, ਤੁਸੀਂ ਇੰਨੇ ਵੱਡੇ ਵੱਡੇ ਵਾਅਦੇ ਕੀਤੇ ਆ, ਦਾਅਵੇ ਕੀਤੇ ਆ, ਅਤੇ ਸਰ ਫਿਰ ਕੁਰਸੀ ਕਿਉਂ ਤੁਹਾਡੇ ਤੋਂ ਦੂਰ ਹੈ? ਪਿਛਲੀ ਵਾਰੀ ਤੁਸੀਂ ਬੜੇ ਵੱਡੇ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ। ਦੇਖੋ ਗੱਲ ਇਹ ਹੈ, ਵਾਅਦੇ ਤਾਂ ਭਾਰਤੀ ਜਨਤਾ ਪਾਰਟੀ ਨੇ ਵੀ ਕੀਤੇ ਸੀਗੇ 2004 ਦੇ ਵਿੱਚ, ਉਦੋਂ ਬਾਅਦ ਵੀ ਕੀਤੇ ਸੀਗੇ ਅਗਲੇ 2009 ਦੇ ਵਿੱਚ, ਰਾਈਟ? ਸੋ ਕਦੇ ਕਦਾਈ ਨਹੀਂ ਗੱਲ ਬਣਦੀ, ਕਦੇ ਕਦਾਈ ਗੱਲ ਬਣ ਜਾਂਦੀ ਹੈ। ਐਤਕੀ ਵੀ ਆਰ ਵੈਰੀ ਸ਼ੋਰ ਕਿ ਭਾਰਤੀ ਜਨਤਾ ਪਾਰਟੀ ਦੀ ਮਿਸ ਗਵਰਨੈਂਸ, ਇਹਨਾਂ ਦਾ ਅਨਿਆਏ, ਇਹਨਾਂ ਦੇ ਝੂਠ, ਇਹਨਾਂ ਦੀਆਂ ਰੋਂਗ ਡੂਇੰਗਸ ਦਾ ਜਵਾਬ ਦੇਸ਼ ਇੱਕ ਸੁਰ ਦੇ ਵਿੱਚ ਦਊਗਾ। ਇੰਡੀਆ ਅਲਾਇੰਸ ਇੰਡੀਆ ਦਊਗਾ, ਦੂਜਾ ਇੰਡੀਆ ਅਲਾਇੰਸ ਤੁਹਾਡੇ ਸਾਥੀ ਦਾ ਡਿਬੇਟ ਨਹੀਂ ਆਏ, ਮੈਂ ਉਹਨਾਂ ਨੂੰ ਸੱਦਿਆ ਸੀ। ਕਿਹੜੇ ਸਾਥੀ? ਆਮ ਆਦਮੀ ਪਾਰਟੀ। ਕੀ ਕਹਿੰਦੇ? ਕਹਿੰਦੇ ਨਹੀਂ ਆਉਣਾ ਅਸੀਂ ਕਾਂਗਰਸ ਦੇ ਮੈਨੀਫੈਸਟੋ। ਕਿਉਂ ਨਹੀਂ ਆਉਣਾ? ਮੈਨੂੰ ਕੀ ਪਤਾ ਕਿਉਂ ਨਹੀਂ ਆਉਣਾ, ਉਹਨਾਂ ਨੇ ਕਿਹਾ ਵੀ ਅਸੀਂ ਨਹੀਂ ਆਉਣਾ ਕਾਂਗਰਸ ਦੇ ਮੈਨੀਫੈਸਟੋ। ਮੈਂ ਤੁਹਾਨੂੰ ਸੁਝਾਅ ਦਊਂਗਾ, ਜੇ ਆਮ ਆਦਮੀ ਪਾਰਟੀ ਦਾ ਪੰਜਾਬ ਯੂਨਿਟ ਇਹ ਚੀਜ਼ ਕਰ ਰਿਹਾ ਤਾਂ ਉਹਨਾਂ ਨੂੰ ਐਕਸਪੋਜ਼ ਕਰੋ ਆਪਦੇ ਚੈਨਲ 'ਤੇ। ਆਮ ਆਦਮੀ ਪਾਰਟੀ ਦਾ ਪੰਜਾਬ ਯੂਨਿਟ ਜਿਹੜਾ ਹੈਗਾ, ਅਸੀਂ ਕੱਲ੍ਹ ਵੀ ਕਿਹਾ ਸੀਗਾ ਕਿ ਇਹਨਾਂ ਦੇ ਅਸੀਂ ਖਿਲਾਫ਼ ਹੈ, ਨਾ ਗੱਠਜੋੜ ਕੱਲ੍ਹ ਹੈ ਨਾ ਅੱਗੇ ਹੋਊਗਾ। ਉਹਦਾ ਕਾਰਨ ਬੜਾ ਸਿੰਪਲ ਹੈ, ਜੇ ਇੰਨੀ ਜ਼ਰੂਰੀ ਡਿਬੇਟ 'ਤੇ ਨਹੀਂ ਆਉਣਗੇ, ਇੰਨੇ ਜ਼ਰੂਰੀ ਮੁੱਦੇ 'ਤੇ ਆ ਕੇ ਆਪਦਾ ਪੱਖ ਨਹੀਂ ਪੇਸ਼ ਕਰਨਗੇ, ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਨਗੇ, ਤਾਂ ਇਹਦਾ ਮਤਲਬ ਹੈ ਕਿ ਉਹ ਆਪਦੇ ਤਾਨਾਸ਼ਾਹ ਰਵੱਈਏ ਨੂੰ ਪ੍ਰਾਇਓਰਟਾਈਜ਼ ਕਰਦੇ ਆਪਦੇ ਬਿਲਕੁਲ ਕਿਹਾ ਕਾਂਗਰਸ ਦਾ ਮੈਨੀਫੈਸਟੋ ਹੈ, ਮੈਂ ਕਦੋਂ ਕਿਹਾ ਇੰਡੀਆ ਅਲਾਇੰਸ ਦਾ? ਅਸੀਂ ਨਹੀਂ ਕਹਿ ਰਹੇ, ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਸ਼ਾਮਿਲ ਹੋਣਾ ਚਾਹੀਦਾ ਸੀ ਡਿਬੇਟ 'ਚ, ਉਹਨਾਂ ਨੂੰ ਅਪਰੀਸ਼ੀਏਟ ਕਰਨਾ ਚਾਹੀਦਾ ਸੀਗਾ ਮੈਨੀਫੈਸਟੋ ਨੂੰ। ਮੰਨਿਆ ਕਿ ਪੰਜਾਬ ਦੇ ਵਿੱਚ ਅਸੀਂ ਕਲੀਨ ਸਵੀਪ ਕਰਨ ਜਾ ਰਹੇ ਹਾਂ, ਮੰਨਿਆ ਕਿ ਆਮ ਆਦਮੀ ਪਾਰਟੀ ਲਈ ਇਹਨੂੰ ਹਜ਼ਮ ਕਰਨਾ ਔਖਾ ਹੈ, ਲੇਕਿਨ ਆਮ ਆਦਮੀ ਪਾਰਟੀ ਆ ਕੇ ਇੱਥੇ ਇਹ ਚੀਜ਼ ਕਹਿੰਦੀ ਕਿ ਤੁਸੀਂ ਬਹੁਤ ਵਧੀਆ ਮੈਨੀਫੈਸਟੋ ਲੈ ਕੇ ਆਓ, ਵਿਚ ਇਜ਼ ਅ ਫੈਕਟ। ਮੈਂ ਲਾਸਟ ਚੀਜ਼ ਜਿਹੜੀ ਕਹਿਣੀ ਹੈ, ਇੱਕ ਮੈਂ ਪੁਆਇੰਟ ਬੋਲੂੰਗਾ, ਇੱਕ ਸਵਾਲ ਨਾਲ ਮੈਂ ਐਂਡ ਕਰ ਦੂੰਗਾ, ਮੇਰਾ ਟਾਈਮ ਸਾਰਾ ਦੇ ਦਿਓ। ਥਿੰਡ ਸਾਹਿਬ, ਇੱਕ ਤਾਂ ਤੁਸੀਂ ਗੱਲ ਕੀਤੀ ਵੀ ਜਿਹੜੇ ਲੀਡਰ ਬੀਜੇਪੀ 'ਚ ਗਏ ਆ, ਪਹਿਲਾਂ ਤਾਂ ਚੱਕ ਲਓ ਉਦਾਹਰਨ ਕਰਨਾਟਕਾ ਦਾ, ਤਿੰਨ ਤੁਹਾਡੇ ਵੱਡੇ ਲੀਡਰਾਂ ਨੇ ਕਰਨਾਟਕਾ 'ਚ ਬੀਜੇਪੀ ਛੱਡ ਕੇ ਕਾਂਗਰਸ ਜੁਆਇਨ ਕੀਤੀ। ਫਿਰ ਉਦਾਹਰਨ ਲੈ ਲਓ ਮਣੀਪੁਰ ਦਾ, 4 ਤੁਹਾਡੇ ਵੱਡੇ ਲੀਡਰਾਂ ਨੇ ਬੀਜੇਪੀ ਛੱਡ ਕੇ ਕਾਂਗਰਸ ਸ਼ਾਮਿਲ ਹੋ ਗਏ। ਫਿਰ ਲੈ ਲਓ ਉਦਾਹਰਨ ਨੇੜੇ ਰਾਜਸਥਾਨ ਦਾ, ਸਿਟਿੰਗ MP ਫੋਰ 2 ਟਰਮ MP ਛੱਡ ਕੇ ਕਾਂਗਰਸ ਸ਼ਾਮਿਲ ਹੋ ਗਏ। ਫਿਰ ਹਰਿਆਣੇ ਦਾ ਲੈ ਲਓ, ਅਤੇ ਹੋਰ ਬਹੁਤ ਸਾਰੇ ਐਗਜ਼ਾਮਪਲਸ ਹੈ। ਸੋ ਇੱਕ ਤਾਂ ਉਹਨੂੰ ਭੁੱਲਿਆ ਨਾ ਕਰੋ, ਅਤੇ ਮੇਰਾ ਜਿਹੜਾ ਸਵਾਲ ਹੈ, ਮੋਦੀ ਸਾਹਿਬ ਨੇ ਜਿਹੜੀ ਤੁਸੀਂ ਬਾਈਟ ਚਲਾਈ, ਕਹਿੰਦੇ ਸਾਡਾ ਸੰਕਲਪ ਹੁੰਦਾ, ਸੰਕਲਪ ਪੱਤਰ ਨਾਲ ਉਹਨਾਂ ਨੇ ਕਿਹਾ ਵੀ ਨੀਤ ਹੈ ਅਤੇ ਨੀਤੀ 'ਚ ਬਹੁਤ ਫਰਕ ਹੁੰਦਾ। ਹੁਣ ਦੇਖਦੇ ਆਪਾਂ ਨੀਤ ਅਤੇ ਨੀਤੀ 'ਚ ਫਰਕ ਹੈ ਕਿ ਨਹੀਂ ਹੈ। ਮੋਦੀ ਸਾਹਿਬ ਦਾ ਮੈਂ ਇੱਥੇ ਬਿਆਨ ਚਲਾ ਕੇ ਵੀ ਦਿਖਾ ਦੂੰਗਾ, ਥਿੰਡ ਸਾਹਿਬ ਧਿਆਨ ਨਾਲ ਸੁਣ ਲਿਓ, ਘਬਰਾਹਟ ਨਾ ਕਰਿਓ ਐਤਕੀ। ਮੋਦੀ ਸਾਹਿਬ ਜਦੋਂ ਪ੍ਰਧਾਨ ਮੰਤਰੀ ਨਹੀਂ ਬਣੇ ਸੀ, ਉਹਨਾਂ ਨੇ ਕਿਹਾ ਸੀ MSP ਐਜ਼ ਲੀਗਲ ਗਰੰਟੀ ਦਿੱਤਾ ਜਾਣਾ ਚਾਹੀਦਾ। ਇਹ ਸੰਕਲਪ ਪੱਤਰ ਕਿੱਥੇ ਗਿਆ? ਡਾਕਟਰ ਸਿੰਘ, ਤੁਸੀਂ ਇਹਦੇ 'ਤੇ ਟਿੱਪਣੀ ਕਰਨਾ ਚਾਹੁੰਦੇ ਹੋ? ਜਦੋਂ ਬਤੌਰ ਮੁੱਖ ਮੰਤਰੀ ਸੀਗੇ ਉਹ, ਉਦੋਂ ਵੀ ਚਿੱਠੀ ਹੈ ਇੱਕ, ਉਸ ਚਿੱਠੀ ਦਾ ਵੀ ਹਵਾਲਾ ਵਾਰ ਵਾਰ ਦਿੱਤਾ ਜਾਂਦਾ ਡਾਕਟਰ ਸਿੰਘ, ਕਿਉਂਕਿ ਕਿਸਾਨਾਂ 'ਤੇ ਫੋਕਸ ਕਰਨਾ ਬਣਦਾ ਡਾਕਟਰ ਸਿੰਘ, ਕਿਉਂਕਿ ਅਸੀਂ ਪੰਜਾਬ 'ਚ ਬੈਠੇ ਹਾਂ। KP ਜੀ, ਇਸ ਗੱਲ ਦਾ ਜਵਾਬ ਮੈਂ ਪਹਿਲਾਂ ਵੀ ਦੇ ਚੁੱਕਾ, ਕਿਸਾਨਾਂ ਦੀ MSP ਦੇ ਲਈ ਆਲਰੇਡੀ ਕਮੇਟੀ ਬਣੀ ਹੋਈ ਹੈ, ਉਹਦੇ 'ਤੇ ਕੰਮ ਚੱਲ ਰਿਹਾ।
ਔਰ ਜਿਹਦੇ ਵਿੱਚੋਂ ਅਸੀਂ ਬਹੁਤ ਵੱਖ ਵੱਖ ਸੂਬਿਆਂ ਦੇ ਵਿੱਚ ਬਹੁਤ ਸਾਰੀਆਂ ਫਸਲਾਂ ਦੇ ਉੱਤੇ ਐਮ ਐਸ ਪੀ ਜਿਹੜੀ ਹੈਗੀ ਆ ਸੈਂਟਰ ਗਵਰਨਮੈਂਟ ਦੀ ਕੋਲਬਰੇਸ਼ਨ ਆਫ ਸਟੇਟ ਗਵਰਨਮੈਂਟ ਦੇ ਰਹੀਆਂ, ਹੁਣ ਪੰਜਾਬ ਸਰਕਾਰ ਨਹੀਂ ਦੇ ਰਹੀ ਤਾਂ ਉਹਦੇ ਦੱਸੋ ਅਸੀਂ ਕੀ ਕਰੀਏ? ਡਾਕਟਰ ਸਿੰਘ ਇੱਕ ਮਿੰਟ ਸਰ ਸੁਣ ਤਾਂ ਲਓ ਨਾ ਇਹਦਾ ਮਤਲਬ ਇਹ ਹੈ ਕਾਂਗਰਸ ਗੁੰਮਰਾਹ ਕਰ ਰਹੀ ਹੈ ਆਪਦੇ ਚੋਣ ਮਨੋਰਥ ਪੱਤਰ ਵਿੱਚ ਸ਼ਬਦ ਲਿਖ ਕੇ ਗੁੰਮਰਾਹ ਕਰ ਰਹੀ ਹੈ। ਬਿਲਕੁਲ ਜੀ, ਕਾਂਗਰਸ ਤਾਂ ਹਰ ਐਂਗਲ ਤੋਂ ਗੁੰਮਰਾਹ ਕਰ ਰਹੀ ਹੈ। ਲੀਗਲ ਗਾਰੰਟੀ ਦੇ ਦਿੱਤੀ ਐਮਐਸਪੀ ਤੇ, ਲੀਗਲ ਗਾਰੰਟੀ ਦੇ ਦਿੱਤੀ ਐਮਐਸਪੀ ਤੇ। ਹੁਣ ਦੇਖੋ ਕਾਂਗਰਸ ਦੀ ਸਰਕਾਰ ਜਦੋਂ ਕੈਪਟਨ ਸਾਹਿਬ ਦੀ ਸਰਕਾਰ, ਲੀਗਲ ਗਾਰੰਟੀ ਦੇ ਦਿੱਤੀ ਐਮਐਸਪੀ ਤੇ। ਇੱਕ ਮਿੰਟ ਖੜਿਆਲ ਸਾਹਿਬ ਸੁਣ ਲਈਏ ਨਾ ਉਹਨਾਂ ਨੂੰ ਕੀ ਕਰ ਰਹੇ ਆ। ਹਾਂ ਬੋਲੋ ਮਿਸਟਰ ਸਿੰਘ, ਬੋਲੋ ਥਿੰਨ ਸਾਹਿਬ। ਲੀਗਲ ਗਰੰਟੀ ਦੇਤੀ ਐਮਐਸਪੀ ਤੇ, ਹੁਣ ਨਹੀਂ ਇਹਨਾਂ ਦਾ ਕਨੈਕਸ਼ਨ ਜੁੜਨਾ ਦੇਸ਼ ਦੇ ਨਾਲ ਨਾ ਪੰਜਾਬ ਦੇ ਨਾਲ, ਕਿਉਂਕਿ ਇਹਨਾਂ ਦੇ ਜਾਣ ਦਾ ਟਾਈਮ ਆ ਗਿਆ। ਇੱਕ ਵਾਰ ਸੁਣ ਲਈਏ ਡਾਕਟਰ ਸਿੰਘ ਬੋਲੋ। ਕੇਪੀ ਜੀ, ਅਸੀਂ ਤਾਂ ਸਭ ਕੁਝ ਕਰ ਰਹੇ ਹਾਂ ਔਰ ਦੇਵਾਂਗੇ ਵੀ ਡੈਫੀਨੇਟਲੀ, ਔਰ ਅਸੀਂ ਤਾਂ ਕਿਸਾਨਾਂ ਨਾਲ ਗੱਲ ਵੀ ਕੀਤੀ, ਅਸੀਂ ਤਾਂ ਕਿਸੇ ਮੁੱਗੇ ਤੋਂ ਭੱਜ ਨਹੀਂ ਰਹੇ। ਉਸ ਦੇ ਉੱਤੇ ਮੈਂ ਫੇਰ ਕਹਿ ਰਿਹਾ, ਅਸੀਂ ਤਾਂ ਪ੍ਰਪੋਜ਼ਲ ਦੇ ਚੁੱਕੇ ਹਾਂ। ਚਲੋ ਡਾਕਟਰ ਸਿੰਘ ਰੁਕ ਜਾਓ, ਇੱਕ ਵਾਰ ਖੜਿਆਲ ਸਾਹਿਬ ਜੀਐਸਟੀ ਦੀ ਵੀ ਗੱਲ ਕਰਦੇ ਪਏ, ਖੇਤੀਬਾੜੀ ਤੇ ਐਮਐਸਪੀ ਦੀ ਵੀ ਗੱਲ ਹੋ ਰਹੀ ਹੈ। ਪ੍ਰਸਮਜੀਤ ਸਿੰਘ, ਮੇਰਾ ਸਵਾਲ ਬੜਾ ਸਿੱਧਾ ਪ੍ਰਸਮਜੀਤ ਸਿੰਘ, ਇਹ ਪੇਂਡੂ ਭਾਰਤ ਹੈ, ਪੇਂਡੂ ਭਾਰਤ ਨੂੰ ਸਰ ਕੌਣ ਫੋਕਸ ਕਰ ਰਿਹਾ? ਮੈਂ ਕਾਂਗਰਸ ਦੀ ਗੱਲ ਨਹੀਂ ਕਰ ਰਿਹਾ, ਬੀਜੇਪੀ ਦੀ ਗੱਲ ਨਹੀਂ ਕਰ ਰਿਹਾ, ਪੂਰੇ ਇੰਡੀਆ ਦੇ ਵਿੱਚੋਂ ਜਿਹੜੀ ਤੁਹਾਨੂੰ ਪਾਰਟੀ ਲੜ ਰਹੀ ਪੇਂਡੂ ਭਾਰਤ ਦੀ ਗੱਲ ਕਰਦੀ ਵੀ ਸਰ, ਮੈਨੂੰ ਉਹ ਦੱਸ ਦਿਓ। ਪ੍ਰਸਮਜੀਤ ਸਿੰਘ, ਦੇਖੋ ਜਾਂ ਤਾਂ ਕੁਛ ਰੀਜਨਲ ਪਾਰਟੀਆਂ ਕਰਦੀਆਂ, ਜਿਸ ਤਰ੍ਹਾਂ ਕਿਸੇ ਵੇਲੇ ਅਕਾਲੀ ਦਲ ਕਰਦਾ ਸੀਗਾ, ਜਾਂ ਸਪਾ ਆ, ਜਾਂ ਹੋਰ ਪਾਰਟੀਆਂ ਜਿਹੜੀਆਂ ਇਹੋ ਜਿਹੀਆਂ ਜਿਹਨਾਂ ਦਾ ਆਧਾਰ ਪੇਂਡੂ ਹੈ। ਬਿਹਾਰ ਦੇ ਵਿੱਚ ਪਾਰਟੀਆਂ ਦਾ ਆਧਾਰ ਪੇਂਡੂ, ਕਿਉਂਕਿ ਸ਼ਹਿਰੀਕਰਨ ਉੱਥੇ ਉਨਾ ਹੋਇਆ ਨਹੀਂ, ਤੇ ਇਸ ਕਿਸਮ ਦੀਆਂ ਪੇਂਡੂ ਪਾ ਕਰਦੀਆਂ। ਪਰ ਨੈਸ਼ਨਲ ਪਾਰਟੀ ਜੇ ਕਾਂਗਰਸ ਆ, ਇਸ ਵੇਲੇ ਇੱਕ ਗੱਲ ਤੁਸੀਂ ਮੰਨ ਕੇ ਚੱਲੋ, ਜਿਹੜਾ ਹੁਣ ਵਾਲਾ ਨਿਆਂ ਪੱਤਰ ਕਹਿ ਲਓ ਜਾਂ ਕੁਛ ਵੀ ਕਹਿ ਲਓ ਆਇਆ, ਉਹਨਾਂ ਨੂੰ ਇਸ ਗੱਲ ਦਾ ਤੇ ਅਹਿਸਾਸ ਕਾਂਗਰਸ ਨੂੰ ਹੋ ਗਿਆ ਕਿ ਜਿਸ ਪਾਸੇ ਨੂੰ ਹੁਣ ਦੇਸ਼ ਨੂੰ ਅਸੀਂ ਧੱਕੀ ਤੁਰੇ ਜਾਂਦੇ ਹਾਂ, ਬੇਰੁਜ਼ਗਾਰੀ ਵਧੀ ਆ ਹਰ ਪਾਸੇ, ਮਤਲਬ ਜਿਹੜੀ ਇੱਕ ਕਿਸਮ ਦਾ ਪਾੜੇ ਵਧੇ ਆ, ਤੁਸੀਂ ਇੰਝ ਕਹਿ ਲਓ ਤੁਸੀਂ ਕਿ ਜਿੰਨੀ ਮਰਜ਼ੀ ਜੀ ਡੀ ਪੀ ਵੱਧ ਜੇ, ਜਿਹਨੂੰ ਪੰਜਾਬੀ 'ਚ ਕਹਿੰਦੇ ਹੁੰਦੇ ਆ ਵੀ ਮਨ ਤੋਂ ਤਾਂ ਖੱਟੇ ਨੂੰ ਕੀ ਭਾ, ਜੇ ਜੇ ਪੈਦਾਵਾਰ ਹੋ ਰਹੀ ਆ ਜਿੱਥੇ ਥੱਲੇ ਲੋਕ ਆ ਉਹ ਭੁੱਖੇ ਮਾਰੇ ਆ, ਤੇ ਉਸ ਪੈਦਾਵਾਰ ਦਾ ਉਹਨਾਂ ਨੂੰ ਕੋਈ ਲਾਹਾ ਨਹੀਂ ਹੈਗਾ। ਇਸ ਲਈ ਡਿਸਟ੍ਰੀਬਿਊਟਿਵ ਜਸਟਿਸ ਆ, ਉਹਦੇ ਆਧਾਰ ਦੇ ਉੱਤੇ ਜਿਹੜਾ ਹੁਣ ਤੁਹਾਨੂੰ ਮੈਨੀਫੈਸਟੋ ਕਹੋ ਜਾਂ ਇਹਨੂੰ ਸੰਕਲਪ ਪੱਤਰ ਕਹੋ ਜਾਂ ਜੋ ਵੀ ਪੱਤਰ ਕਹਿਣਾ ਕਹਿ ਲਓ, ਇਹ ਜਿਹੜੇ ਪੰਜ ਨਿਆਏ ਪਿਲਰ ਜਿਹੜੇ ਇਹਨਾਂ ਨੇ ਖੜੇ ਕੀਤੇ ਆਪਣੀ ਵੱਲੋਂ ਤੇ 25 ਗਰੰਟੀਆਂ ਦਿੱਤੀਆਂ, ਮੈਨੂੰ ਉਹਦੇ 'ਚ ਲੱਗਦਾ ਇਹ ਇੱਕ ਮੋੜਾ ਲੱਗਦਾ। ਸਵਾਲ ਇਹ ਨਹੀਂ ਆ ਕਿ ਕੀ ਸੱਤਾ 'ਚ ਆਉਂਦੇ ਆ ਤੇ ਆ ਕੇ ਕੀ ਇਹ ਸੰਜੀਦਾ ਉਹਦੇ 'ਤੇ ਰਹਿੰਦੇ ਆ, ਹਾਲ ਦੀ ਘੜੀ ਇਹ ਲੱਗਦਾ ਕਿ ਇਹ ਇੱਕ ਅੱਜ ਦੀ ਮੌਜੂਦਾ ਜੋ ਜ਼ਰੂਰਤਾਂ ਆ ਉਹਨੂੰ ਐਡਰੈਸ ਜ਼ਰੂਰ ਕੀਤਾ। ਚਲੋ ਇੱਕ ਆਖਰੀ ਸਵਾਲ ਕਰ ਰਿਹਾ ਮੈਂ ਕਾਂਗਰਸ ਨੂੰ ਅਤੇ ਬੀਜੇਪੀ ਨੂੰ ਵੀ। ਖੜਿਆਲ ਸਾਹਿਬ, ਤੁਸੀਂ ਵਾਟਰ ਮੈਨੇਜਮੈਂਟ ਦੀ ਗੱਲ ਕਰ ਰਹੇ ਹੋ ਅਤੇ ਉਹ ਕਹਿੰਦੇ ਤੁਸੀਂ ਫੋਟੋ ਹੈ ਤੁਹਾਨੂੰ ਉਹ ਵੀ ਇੰਡੀਆ ਦੀ ਨਹੀਂ ਮਿਲੀ, ਬੀਜੇਪੀ ਨੇ ਇਲਜ਼ਾਮ ਲਾਇਆ ਤੁਹਾਡੇ, ਕਹਿੰਦੇ ਨਿਊਯਾਰਕ ਦੇ ਬਫੈਲੋ ਰਿਵਰ ਦੀ ਪਿਕਚਰ ਲਾਈ ਹੈ। ਦੇਖੋ, ਭਾਰਤੀ ਜਨਤਾ ਪਾਰਟੀ ਦੀ ਇੱਕ ਆਦਤ ਹੈ ਮਿਸਲੀਡ ਕਰਨ ਦੀ, ਝੂਠ ਬੋਲਣ ਦੀ। ਉਹ ਝੂਠ ਚਾਹੇ 15 ਲੱਖ ਵਾਲੀ ਗੱਲ ਦਾ ਲੈ ਲਓ, ਚਾਹੇ ਜਦੋਂ ਕਹਿੰਦੇ ਸੀਗੇ ਅਸੀਂ ਤੁਹਾਨੂੰ 2 ਕਰੋੜ ਜੋਬਸ ਇੱਕ ਸਾਲ ਦੇ ਦੇਵਾਂਗੇ ਉਹਦਾ ਲੈ ਲਓ, ਨਹੀਂ ਪਿਕਚਰ ਹੈ ਨਹੀਂ ਫੋਰਨ ਦੀ। ਉਹ ਜੀ ਮੈਂ ਤੁਹਾਨੂੰ ਦੱਸੀ ਦਾ ਨਾ, ਮਿਸਲੀਡ ਕਰਨ ਦੀ ਆਦਤ ਹੈ। ਤੁਸੀਂ ਕੇਪੀ ਜੀ ਬੜੇ ਸਮਝਦਾਰ ਹੋ, ਤੁਸੀਂ ਨਾ ਇਹਨਾਂ ਨੂੰ ਮਿਸਲੀਡ ਕਰਨਾ। ਮੈਂ ਤਾਂ ਅਖੀਰ ਤੇ ਇਸ ਲਈ ਸਵਾਲ ਕੀਤਾ, ਮੈਨੂੰ ਸਾਰੀ ਡਿਬੇਟ ਹੀ ਉਹਨਾਂ ਤੇ ਫੋਕਸ ਹੋ ਜਾਣੀ ਹੈ। ਗੱਲ ਪਤਾ ਕੀ ਹੈ, ਨਹੀਂ ਫੋਕਸ ਹੋਣੀ ਨਹੀਂ ਸੀ ਕਿਉਂਕਿ ਲੋਕਾਂ ਨੂੰ ਪਤਾ ਹੈ, ਤੇ ਤਾਂ ਹੀ ਕਰਕੇ ਲੋਕਾਂ ਨੇ ਨਾ ਮਨ ਬਣਾਇਆ ਕਿ ਬੀਜੇਪੀ ਦੀ ਮਨ ਦੀ ਗੱਲ ਤਾਂ ਬਹੁਤ ਸੁਣ ਲਈ, ਹੁਣ ਆਪਦੇ ਮਨ ਦੀ ਗੱਲ ਇਹਨਾਂ ਨੂੰ ਸੁਣਾਵਾਂਗੇ ਇਹਨਾਂ ਨੂੰ ਬਾਹਰ ਕਰਕੇ। ਡਾਕਟਰ ਸਿੰਘ ਤੁਸੀਂ ਕਿਉਂ ਇਲਜ਼ਾਮ ਲਾ ਰਹੇ ਉਹਨਾਂ ਦੇ ਪਿਕਚਰ ਇਹਨਾਂ ਨੇ ਕਹਿੰਦੇ ਫੋਰਨ ਦੀ ਲਾ ਲਈ? ਪਾਕਿਸਤਾਨ ਤਾਂ ਇਹ ਜਾਂਦੇ ਆ ਜੀ ਜਨਮ ਦਿਨ ਤੇ ਵਿਸ਼ ਕਰਨ ਲਈ,
ਡਾਕਟਰ ਸਿੰਧ ਇਹਨੂੰ ਬੋਲਣ ਤੋਂ ਬੋਲੋ, ਡਾਕਟਰ ਸਿੰਧ ਪਲੀਜ਼ ਬੋਲੋ। ਜਵਾਬ ਦਿੱਤਾ, ਬੜਾ ਗੋਲ ਮੋਲ ਦਿੱਤਾ, ਉਹਨਾਂ ਨੇ ਵੀ ਨਹੀਂ ਦੱਸਿਆ ਪਿਕਚਰ ਹੈ ਕਿੱਥੋਂ ਦੀ, ਜਦਕਿ ਅਸੀਂ ਤਾਂ ਦੱਸਤਾ ਪਿਕਚਰ ਹੈ ਕਿੱਥੋਂ ਦੀ, ਬੜਾ ਕਲੀਅਰ ਕਲੈਰੀਫਾਈ ਕਰ ਦਿੱਤਾ, ਕਿਉਂਕਿ ਕਾਂਗਰਸ ਨੇ 70 ਸਾਲਾਂ ਦੇ ਵਿੱਚ ਕੋਈ ਐਸਾ ਕੰਮ ਹੀ ਨਹੀਂ ਕੀਤਾ ਕਿ ਜਿਹਦੀ ਉਹ ਪਿਕਚਰ ਆਪਦੇ ਮੈਨੀਫੈਸਟੋ ਤੇ ਲਾ ਸਕਦੇ। ਹੁਣ ਜਿਹੜੇ ਭਾਰਤੀ ਜਨਤਾ ਪਾਰਟੀ ਨੇ ਕੰਮ ਕੀਤੇ ਆ ਉਹਦੀ ਫੋਟੋ ਲਾਉਣੋ ਰਹੇ, ਕਿਉਂਕਿ ਉਹ ਕ੍ਰੈਡਿਟ ਜਿਹੜਾ ਹੈਗਾ ਆਪਦੇ ਮੈਨੀਫੈਸਟੋ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੂੰ ਦੇ ਨਹੀਂ ਸਕਦੇ। ਪਰ ਇਸ ਕਰਕੇ ਜਿਹੜੇ ਵਿਦੇਸ਼ਾਂ ਨੂੰ ਇਹ ਕ੍ਰੈਡਿਟ ਜਿਹੜਾ ਆ, ਜਿਵੇਂ ਕਾਂਗਰਸ ਹਮੇਸ਼ਾ ਕਰਦੀ ਰਹੀ ਆਈ ਹੈ, ਸੋ ਇਹ ਵਿਦੇਸ਼ਾਂ ਨੂੰ ਕ੍ਰੈਡਿਟ ਦੇ ਸਕਦੇ ਆ ਪਰ ਆਪਣੇ ਦੇਸ਼ ਨੂੰ ਕ੍ਰੈਡਿਟ ਨਹੀਂ ਦੇ ਸਕਦੇ। ਪਰ ਜਨਤਾ ਚੰਗੀ ਤਰ੍ਹਾਂ ਜਾਣਦੀ ਹੈ। ਪ੍ਰਸਮਜੀਤ ਸਿੰਘ ਫੋਟੋ ਵਾਲਾ ਰੋਲਾ ਕਿਉਂ ਪੈਂਦਾ ਸਰ, ਜਦੋਂ ਇਹ ਮੈਨੀਫੈਸਟੋ ਆਉਂਦਾ ਕਿਸੇ ਵੀ ਧਿਰ ਦਾ ਇਹ ਫੋਟੋ ਦਾ ਰੋਲਾ ਜ਼ਰੂਰ ਪੈਂਦਾ ਸਰ? ਨਹੀਂ, ਚਲੋ ਇਹ ਤੇ ਕਲੈਰੀਫਿਕੇਸ਼ਨ ਆਪੇ ਦੇ ਦੇਣਗੇ। ਪਤਾ ਹੁੰਦਾ ਕਿ ਆ ਫੋਟੋਆਂ ਚੱਕ ਕੇ ਕਿਤੇ ਨਾ ਆਪਣੇ ਪੁਆਇੰਟ ਨੂੰ ਹਾਈਲਾਈਟ ਕਰਨ ਲਈ ਦੇ ਦਿੰਦੇ। ਮੇਰਾ ਖਿਆਲ ਫੋਟੋ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ ਕਿ ਉਹਦੇ ਜਿਹੜੇ ਵਾਅਦੇ ਆ ਉਹ ਕੀ ਕੀਤੇ ਆ, ਉਹਦੇ ਤੇ ਫੋਕਸ ਕਰਨਾ ਚਾਹੀਦਾ। ਫੋਟੋ ਨੈੱਟ ਤੋਂ ਕਈ ਵਾਰੀ ਇਹ ਗਲਤ, ਮੈਂ ਤੇ ਇੱਕ ਹੱਦ ਹੀ ਹੋ ਗਈ ਆ। ਸਾਡੇ ਇੱਕ ਡਾਇਰੈਕਟਰ ਦੀ ਫੋਟੋ ਲਾਉਣੀ ਸੀ, ਉਹ ਕਿਸੇ ਖਾਲਿਸਤਾਨੀ ਦੀ ਫੋਟੋ ਲੱਗ ਗਈ ਉਹਦੇ ਥਲੇ, ਤੇ ਮੈਂ ਫਟਾਫਟ ਯੂਨੀਵਰਸਿਟੀ ਚੋਂ ਹਟਾ ਕੇ ਲਾਈ। ਕਈ ਵਾਰੀ ਇਹੋ ਜਿਹੀ ਗੱਲ ਉਹ ਹੋ ਸਕਦੀ, ਮੈਨੂੰ ਨਹੀਂ ਪਤਾ, ਇਹ ਤੇ ਕਾਂਗਰਸ ਨੂੰ ਪਤਾ ਹੋਊਗਾ। ਫੋਟੋ ਇੱਕ ਨਾ ਇਹਨਾਂ ਦੀ ਸੱਚ, ਪ੍ਰੋਫੈਸਰ ਸਾਹਿਬ ਨੇ ਗੱਲ ਬੜੀ ਵਧੀਆ ਕੀਤੀ। ਫੋਟੋ ਇੱਕ ਉਹ ਦੇਖੀ ਸੀ ਜਿੱਥੇ ਇਹ ਕਹਿੰਦੇ ਨਾ ਬੇਟੀ ਬਚਾਓ ਬੇਟੀ ਪੜ੍ਹਾਓ ਨਾਰੀ ਲਈ ਅਸੀਂ ਬਹੁਤ ਕੁਛ ਕਰਨਾ ਹੈ, ਜਿੱਥੇ ਦੇਸ਼ ਦੇ ਰਾਸ਼ਟਰਪਤੀ ਉਹ ਖੜੇ ਸੀਗੇ ਤੇ ਅਡਵਾਨੀ ਸਾਹਿਬ ਬੈਠੇ ਸੀਗੇ, ਤੇ ਮਤਲਬ ਕਿ ਇੰਨੀ ਰਿਸਪੈਕਟ ਨਹੀਂ ਆਪਾਂ ਨਾਰੀ ਦੀ ਕਰ ਸਕਦੇ, ਦੇਸ਼ ਦੇ ਰਾਸ਼ਟਰਪਤੀ ਦੀ ਕਰ ਸਕਦੇ, ਐਟਲੀਸਟ ਖੜੇ ਹੋ ਕੇ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਵੇ, ਇੱਥੋਂ ਬੀਜੇਪੀ ਦੀ ਮਾਨਸਿਕਤਾ ਐਕਸਪੋਜ਼ ਹੁੰਦੀ ਹੈ। ਹਾਂ ਪ੍ਰਸਮਜੀਤ ਸਿੰਘ, ਆਪਣੀ ਗੱਲ ਪੂਰੀ ਕਰੋ ਫਟਾਫਟ। ਨਹੀਂ ਬਸ, ਮੇਰਾ ਤੇ ਇੰਨਾ ਹੀ ਕਹਿਣਾ ਹੈ ਕਿ ਫੋਟੋਆਂ ਨਾਲੋਂ ਜ਼ਿਆਦਾ ਇੰਪੋਰਟੈਂਟ ਇਹ ਹੈ ਕਿ ਜਿਹੜੇ ਇਸ ਵੇਲੇ ਉਹਦਾ ਕੰਟੈਂਟ ਹੈ, ਉਹ ਮੈਨੂੰ ਲੱਗਦਾ ਕਿ ਜੋ ਦੇਸ਼ ਦਾ ਦੁਖਾਂਤ ਆ, ਜਿਸ ਤਰੀਕੇ ਨਾਲ ਰਾਹੁਲ ਗਾਂਧੀ ਸਾਰੀ ਯਾਤਰਾ ਉਤਰਾ ਕਰਕੇ ਆਏ ਆ, ਕੁਛ ਉਹਨਾਂ ਨੇ ਆਪਣੇ ਵੱਲੋਂ ਪਰਸਨਲ ਇਹਦੀ ਸਟਾਂਸ ਜ਼ਰੂਰ ਬਣਾਈ ਆ। ਜੋ ਨਿਓ ਲਿਬਰਲ ਮਾਡਲ ਇਸ ਵੇਲੇ ਧੜੱਲੇ ਨਾਲ ਪੈਸੇ ਦੀ ਕੰਸਨਟ੍ਰੇਸ਼ਨ, ਸੱਤਾ ਦੀ ਕੰਸਨਟ੍ਰੇਸ਼ਨ, ਜਿਹੜੀ ਉੱਪਰ ਕੇਂਦਰੀਕਰਨ ਸਾਰਾ ਹੋ ਰਿਹਾ, ਤੇ ਥੱਲੇ ਲੋਕਾਂ ਨੂੰ ਕੁਛ ਨਹੀਂ ਜਾ ਕੇ ਪਹੁੰਚ, ਥੱਲੇ ਤੇ ਜਾਣੀ ਕਹਿੰਦੇ ਚੂਰਾ ਵੀ ਨਹੀਂ ਪਹੁੰਚ ਰਿਹਾ, ਉਸ ਦਾ ਜਿਹੜਾ ਇਸ ਦੇ ਵਿੱਚੋਂ ਥੋੜ੍ਹੀ ਜਿਹੀ ਉਮੀਦ ਜ਼ਰੂਰ ਜਾਗਦੀ ਹੈ। ਚਲੋ ਡਾਕਟਰ ਸਿੰਘ, ਭਾਰ ਜੋੜੋ ਯਾਤਰਾ ਦੇ ਵਿਚਾਲੇ ਜਿਹੜੇ ਸੁਝਾਅ ਮਿਲੇ ਆ ਤੁਹਾਨੂੰ, ਮੈਨੀਫੈਸਟੋ ਵਿੱਚ ਰਿਫਲੈਕਸ਼ਨ ਦਿਖੀ ਉਹਨਾਂ ਦੀ? ਦੇਖੋ ਜੀ, ਭਾਰਤ ਜੋੜੋ ਯਾਤਰਾ ਤਾਂ ਕਿੱਥੇ ਸੀ, ਉਹ ਤਾਂ ਕਾਂਗਰਸ ਤੋੜੋ ਯਾਤਰਾ ਸੀ, ਜਿੱਥੋਂ ਜਿੱਥੋਂ ਰਾਹੁਲ ਗਾਂਧੀ ਲੰਘਦੇ ਗਏ ਉੱਥੇ ਉੱਥੇ ਕਾਂਗਰਸ ਦੇ ਲੀਡਰ ਛੱਡਦੇ ਗਏ। ਸੋ ਇਸ ਕਰਕੇ ਉਹਨਾਂ 'ਚ ਕੋਈ ਐਸੀ ਰਿਫਲੈਕਸ਼ਨ ਨਹੀਂ ਹੈ। ਕਾਂਗਰਸ ਨੇ ਦੇਸ਼ ਦੀ ਜਨਤਾ ਨੂੰ ਗੁੰਮਰਾਹ ਕਰਨ ਦੀ ਆਪਣੇ ਮੈਨੀਫੈਸਟੋ ਰਾਹੀਂ ਕੋਸ਼ਿਸ਼ ਕੀਤੀ ਹੈ, ਪਰ ਦੇਸ਼ ਦੀ ਜਨਤਾ ਚੰਗੀ ਤਰ੍ਹਾਂ ਜਾਣਦੀ ਹੈ ਕਿੰਨੇ ਕੰਮ ਕੀਤਾ ਔਰ ਕਿੰਨੇ ਆਉਣ ਵਾਲੇ ਸਮੇਂ 'ਚ ਕਿਹੜੀ ਜਿਹੜੀ ਹੈ ਕਿ ਵਿਜ਼ਨ ਨੂੰ ਲੈ ਕੇ ਚੱਲ ਰਹੇ ਆ। ਸੋ ਇਸ ਕਰਕੇ ਡੈਫੀਨੇਟਲੀ ਜਿਹੜਾ ਸਾਡਾ ਦੇਸ਼ ਚੰਗੀ ਤਰ੍ਹਾਂ ਸਮਝਦਾ ਔਰ ਪੰਜਾਬ ਦੇ ਲੋਕ। ਮੈਂ ਆਖਰੀ ਸਵਾਲ ਕਰ ਰਿਹਾ ਡਾਕਟਰ ਸਿੰਧ, ਤੁਹਾਡੇ ਮੈਨੀਫੈਸਟੋ ਵਿੱਚ ਕਿਸਾਨਾਂ ਲਈ MSP ਲੀਗਲ ਗਰੰਟੀ ਵਾਲੀ ਗੱਲ ਲਿਖੀ ਹੋਊਗੀ ਜਾਂ ਨਹੀਂ ਲਿਖੀ ਹੋਊਗੀ ਸਰ? KP ਜੀ, ਸਾਡਾ ਮੈਨੀਫੈਸਟੋ ਬਹੁਤ ਜਲਦੀ ਆ ਰਿਹਾ, ਡੈਫੀਨੇਟਲੀ ਮੈਨੂੰ ਵਿਸ਼ਵਾਸ ਹੈ ਕਿ ਤੁਸੀਂ ਵੀ ਉਹਦੇ ਤੇ ਜਦੋਂ ਆਏਗਾ ਡਿਬੇਟ ਕਰੋਗੇ, ਸੋ ਤੁਹਾਨੂੰ ਪਤਾ ਚੱਲ ਜਾਏਗਾ ਡੈਫੀਨੇਟਲੀ ਕਿਸਾਨਾਂ ਦੇ ਪੱਖ ਦੇ ਲਈ ਔਰ ਕਿਸਾਨਾਂ ਲਈ ਹਰ ਇੱਕ ਫੈਸਲਾ ਜਿਹੜਾ ਲਿਆ ਜਾਏਗਾ। ਬਹੁਤ ਬਹੁਤ ਧੰਨਵਾਦ ਡਾਕਟਰ ਸਿੰਘ ਤੁਹਾਡਾ, ਮਿਸਟਰ ਖੰਡਿਆਲ ਤੁਹਾਡਾ, ਪ੍ਰਸਮਜੀਤ ਸਿੰਘ ਤੁਹਾਡਾ, ਕਿਹੜੇ ਐਲਾਨ ਤੋਂ ਔਖੇ PM ਅਸੀਂ ਇਹ ਡਿਬੇਟ ਕੀਤੀ ਸੀ, ਤੇ ਇਸ ਡਿਬੇਟ ਵਿੱਚ ਤੁਹਾਨੂੰ ਸਭ ਕੁਝ ਸਮਝ ਆ ਗਿਆ ਹੋਊਗਾ, ਹਾਲਾਂਕਿ ਬਹੁਤ ਸਾਰੇ ਸਵਾਲ ਆ ਜਿਹੜੇ ਅਸੀਂ ਇਸ ਡਿਬੇਟ ਵਿੱਚ ਨਹੀਂ ਲੈ ਸਕੇ ਕਿਉਂਕਿ ਸਮੇਂ ਦੀ ਨਜ਼ਾਕਤ। ਬਹੁਤ